ਆਸਾ ਮਹਲਾ ਪਹਿਲਾ ਕਰਮ ਕਰਤੂਤ ਬੇਲ ਬਿਸਥਾਰੀ ਰਾਮ ਨਾਮ ਫਲ ਹੁਆ ਤਿਸ ਰੂਪ ਨਾ ਰੇਖ ਅਨਾਹਦ ਵਾਜੈ ਸ਼ਬਦ ਨਿਰੰਜਨ ਕੀਆ ਕਰੇ ਵਖਿਆਣ ਜਾਣੈ ਜੇ ਕੋਈ ਅੰਮ੍ਰਿਤ ਪੀਵੈ ਸੋਈ ਰਹਾਉ ਜਿਨ ਪੀਆ ਸੇ ਮਸਤ ਭਏ ਹੈ ਟੂਟੇ ਬੰਧਨ ਫਾਹੇ ਜੋਤੀ ਜੋਤ ਸਮਾਣੀ ਭੀਤਰ ਤਾਂ ਛੋਡੇ ਮਾਇਆ ਲਾਹੇ ਸਰਬ ਜੋਤ ਰੂਪ ਤੇਰਾ ਦੇਖਿਆ ਸਗਲ ਭਵਨ ਤੇਰੀ ਮਾਇਆ ਰਾਰੈ ਰੂਪ ਨਿਰਾਲਮ ਬੈਠਾ ਨਦਰ ਕਰੇ ਵਿੱਚ ਛਾਇਆ ਬੀਣਾ ਸ਼ਬਦ ਵਜਾਵੈ ਜੋਗੀ ਦਰਸ਼ਨ ਰੂਪ ਅਪਾਰਾ ਸ਼ਬਦ ਅਨਾਹਦ ਸੋ ਸ਼ਹੁਰਾਤਾ ਨਾਨਕ ਕਹਿ ਵਿਚਾਰਾ ਆਸਾ ਮਹਲਾ ਪਹਿਲਾ ਮੈਂ ਗੁਣ ਗੱਲਾਂ ਕੇ ਸਿਰ ਭਾਰ ਗੱਲੀ ਗੱਲਾਂ ਸਿਰਜਣਹਾਰ ਖਾਣਾ ਪੀਣਾ ਹੱਸਣਾ ਬਾਦ ਜਬ ਲਗ ਹਿਰਦੈ ਨਾ ਆਵਹਿ ਯਾਦ ਤਾਂ ਪਰਵਾਹ ਕੇਹੀ ਕਿਆ ਕੀਜੈ ਜਨਮ ਜਨਮ ਕਿਛ ਲੀਜੀ ਲੀਜੈ ਰਹਾਉ ਮਨ ਕੀ ਮਤ ਮਤਾ ਗਲ ਮਤਾ ਜੋ ਕਿਛ ਬੋਲੀਐ ਸਭ ਖੱਤੋ ਖਤਾ ਕਿਆ ਮੋਹ ਲੈ ਕੀਚੈ ਅਰਦਾਸ ਪਾਪ ਪੁੰਨ ਦੋਏ ਸਾਖੀ ਪਾਸ ਜੈਸਾ ਤੂੰ ਕਰਹੈ ਤੈਸਾ ਕੋ ਹੋਏ ਤੁਧ ਬਿਨ ਦੂਜਾ ਨਾਹੀਂ ਕੋਏ ਜੇਹੀ ਤੂੰ ਮਤ ਦੇਹੈ ਤੇਹੀ ਕੋ ਪਾਵੈ ਤੁਧ ਆਪੇ ਭਾਵੈ ਤਿਵੈ ਚਲਾਵੈ ਰਾਗ ਰਤਨ ਭਰੀਆਂ ਪਰਵਾਰ ਤਿਸ ਵਿੱਚ ਉਪਜੈ ਅੰਮ੍ਰਿਤ ਸਾਰ ਨਾਨਕ ਕਰਤੇ ਕਾ ਇਹ ਧਨ ਮਾਲ ਜੇ ਕੋ ਬੁਝੈ ਇਹ ਵਿਚਾਰ ਆਸਾ ਮਹਲਾ ਪਹਿਲਾ ਕਰ ਕਿਰਪਾ ਆਪਣੇ ਘਰ ਆਇਆ ਤਾਂ ਮਿਲ ਸਖੀਆਂ ਕਾਜ ਰਚਾਇਆ ਖੇਲ ਦੇਖ ਮਨ ਅਨੰਦ ਭਇਆ ਸ਼ਾਹੋ ਵਿਆਹੁਣ ਆਇਆ ਗਾਵਹੋ ਕਾਮਣੀ ਵਿਵੇਕ ਵਿਚਾਰ ਹਮਰੇ ਘਰ ਆਇਆ ਜਗ ਜੀਵਨ ਪਾਤਾਰ ਰਹਾਉ ਗੁਰੂ ਦੁਆਰੈ ਹਮਰਾ ਵਿਆਹ ਜੇ ਹੋਆ ਜਾਂ ਸ਼ਹਿ ਮਿਲਿਆ ਤਾਂ ਜਾਣਿਆ ਤੇਹ ਲੋਕਾਂ ਮਹਿ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨਿਆ ਆਪਣਾ ਕਾਰਜ ਆਪ ਸਵਾਰੇ ਹੋਰਨ ਕਾਰਜ ਨਾ ਹੋਈ ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ ਗੁਰਮੁਖ ਬੂਝੈ ਕੋਈ ਭਨਤ ਨਾਨਕ ਸਭਨਾ ਕਾ ਪਿਰ ਏਕੋ ਸੋਏ ਜਿਸਨੋਂ ਨਦਰ ਕਰੇ ਸਾ ਸੁਹਾਗਣ ਹੋਏ ਆਸਾ ਮਹਲਾ ਪਹਿਲਾ ਗ੍ਰਹਿ ਬਨ ਸੰਸਰ ਸਹਿਜ ਸੁਭਾਏ ਦੁਰਮਤ ਗਤ ਭਈ ਕੀਰਤ ਠਾਏ ਸੱਚ ਪੌੜੀ ਸਾਚੋਂ ਮੁਖ ਨਾਉ ਸਤਿਗੁਰ ਸੇਵ ਪਾਏ ਨਿਜ ਥਾਂ ਮਨ ਚੂਰੇ ਖਟ ਦਰਸ਼ਨ ਜਾਣ ਸਰਬ ਜੋਤ ਪੂਰਨ ਭਗਵਾਨ ਰਹਾਉ ਅਦਕ ਤਿਆਸ ਭੇਕ ਬਹੁ ਕਰੈ ਦੁਖ ਬਿਖਿਆ ਸੁਖ ਤਨ ਪਰ ਹਰੈ ਕਾਮ ਕ੍ਰੋਧ ਅੰਤਰ ਧਨ ਹਿਰੈ ਦੁਬਦਾ ਛੋੜ ਨਾਮ ਨਿਸਤਰੈ ਸਿਫਤ ਸਲਾਹਣ ਸਹਿਜ ਆਨੰਦ ਸਖਾ ਸੈਨ ਪ੍ਰੇਮ ਗੋਬਿੰਦ ਆਪੇ ਕਰੇ ਆਪੇ ਬਖਸ਼ਿੰਦ ਤਨ ਮਨ ਹਰ ਪਹਿ ਆਗੈ ਜਿੰਦ ਝੂਠ ਵਿਕਾਰ ਮਹਾਂ ਦੁਖ ਦੇਹੇ ਪੇਖ ਵਰਨ ਦਿਸਹਿ ਸਭ ਖੇਹੇ ਜੋ ਉਪਜੈ ਸੋ ਆਵੈ ਜਾਏ ਨਾਨਕ ਅਸਥਿਰ ਨਾਮ ਰਜ਼ਾਏ ਆਸਾ ਮਹਲਾ ਪਹਿਲਾ ਏਕੋ ਸਰਵਰ ਕਮਲ ਅਨੂਪ ਸਦਾ ਬਿਗਾਸੈ ਪਰਮਲ ਰੂਪ ਉਜਲ ਮੋਤੀ ਚੂਗਹਿ ਹੰਸ ਸਰਬ ਕਲਾਹ ਜਗਦੀਸੈ ਅੰਸ ਜੋ ਦੀਸੈ ਸੋ ਉਪਜੈ ਬਿਨਸੈ ਬਿਨ ਜਲ ਸਰਵਰ ਕਮਲ ਨਾ ਦਿਸੈ ਰਹਾਉ ਬਿਰਲਾ ਬੂਝੈ ਪਾਵੈ ਭੇਦ ਸਾਖਾ ਤੀਨ ਕਹਿ ਨਿਤ ਬੇਦ
ਨਾਦ ਬਿੰਦ ਕੀ ਸੁਰਤ ਸਮਾਏ, ਸਤਿਗੁਰ ਸੇਵ ਪਰਮ ਪਦ ਪਾਏ। ਮੁਕਤੋ ਰਾਤੋਂ ਰੰਗ ਰਵਾਤੋਂ, ਰਾਜਨ ਰਾਜ ਸਦਾ ਬਿਗ ਸਾਂਤੋਂ, ਜਿਸ ਤੂੰ ਰੱਖਹਿ ਕਿਰਪਾ ਧਾਰ, ਬੂਡਤ ਪਾਹਨ ਤਾਰਹਿ ਤਾਰ, ਤ੍ਰਿਭਵਨ ਮਹਿ ਜੋਤ ਤ੍ਰਿਭਵਨ ਮਹਿ ਜਾਣਿਆ, ਉਲਟ ਭਈ ਘਰ ਘਰ ਮਹਿ ਆਣਿਆ, ਅਹਿਨਿਸ ਭਗਤ ਕਰੇ ਲਿਬਲਾਏ, ਨਾਨਕ ਤਿਨਕੈ ਲਾਗੈ ਪਾਇ, ਆਸਾ ਮਹਲਾ ਪਹਿਲਾ, ਗੁਰਮਤਿ ਸਾਚੀ ਹੁਜਤ ਦੂਰ, ਬਹੁਤ ਸਿਆਣਪ ਲਾਗੈ ਧੂਰ, ਲਾਗੀ ਮੈਲ ਮਿਟੈ ਸਚ ਨਾਇ, ਗੁਰ ਪ੍ਰਸਾਦ ਰਹਿ ਲਿਬਲਾਇ, ਹੈ ਹਜ਼ੂਰ ਹਾਜ਼ਰ ਅਰਦਾਸ, ਦੁੱਖ ਸੁਖ ਸਾਚ ਕਰਤੇ ਪ੍ਰਭ ਪਾਸ, ਰਹਾਉ ਕੂੜ ਕਮਾਵੈ ਆਵੈ ਜਾਵੈ, ਕਹਿਣ ਕਥਨ ਵਾਰਾ ਨਹੀਂ ਆਵੈ, ਕਿਆ ਦੇਖਾਂ ਸੂਝ ਬੂਝ ਨਾ ਪਾਵੈ, ਬਿਨ ਨਾਵੈ ਮਨ ਤ੍ਰਿਪਤ ਨਾ ਆਵੈ, ਜੋ ਜਨਮੇ ਸੋ ਰੋਗ ਵਿਆਪੇ, ਹਉਮੈ ਮਾਇਆ ਦੁੱਖ ਸੰਤਾਪੇ, ਸੇ ਜਨ ਬਾਚੇ ਜੋ ਪ੍ਰਭ ਰਾਖੇ, ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ, ਚਲ ਤਉ ਮਨ ਰਾਖੈ ਅੰਮ੍ਰਿਤ ਚਾਖੈ, ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ, ਸਾਚੈ ਸ਼ਬਦ ਮੁਕਤ ਗਤ ਪਾਏ, ਨਾਨਕ ਵਿੱਚੋਂ ਆਪ ਗਵਾਏ। ਆਸਾ ਮਹਲਾ ਪਹਿਲਾ, ਜੋ ਤਿਨਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ, ਹਿਰਦੈ ਨਾਮ ਨਾਹੀ ਮਨ ਭੰਗ, ਅੰਦਿਨ ਨਾਲ ਪਿਆਰੇ ਸੰਗ, ਹਰ ਜੀਉ ਰਾਖੋ ਆਪਣੀ ਸ਼ਰਣਾਈ, ਗੁਰ ਪ੍ਰਸਾਦੀ ਹਰ ਰਸ ਪਾਇਆ, ਨਾਮ ਪਦਾਰਥ ਨਉ ਨਿਧ ਪਾਈ, ਰਹਾਉ ਕਰਮ ਧਰਮ ਸਚ ਸਾਚਾ ਨਾਉ, ਤਾਕੈ ਸਦ ਬਲਹਾਰੈ ਜਾਉ, ਜੋ ਹਰ ਰਾਤੇ ਸੇ ਜਨ ਪਰਵਾਨ, ਤਿਨ ਕੀ ਸੰਗਤ ਪਰਮ ਨਿਧਾਨ, ਹਰ ਵਰ ਜਿਨ ਪਾਇਆ ਧਰ ਨਾਰੀ, ਹਰ ਸਿਉ ਰਾਤੀ ਸ਼ਬਦ ਵਿਚਾਰੀ, ਆਪ ਤਰੈ ਸੰਗਤ ਕੁਲ ਤਾਰੈ, ਸਤਿਗੁਰ ਸੇਵ ਤਤ ਵਿਚਾਰੈ, ਹਮਰੀ ਜਾਤ ਪਤ ਸਚਨਾਉ, ਕਰਮ ਧਰਮ ਸੰਜਮ ਸਤ ਭਾਉ, ਨਾਨਕ ਬਖਸ਼ੇ ਪੂਛ ਨਾ ਹੋਈ, ਦੂਜਾ ਮੇਟ ਏਕੋ ਸੋਏ। ਆਸਾ ਮਹਲਾ ਪਹਿਲਾ, ਇੱਕ ਆਵਹਿ ਇੱਕ ਜਾਵਹਿ ਆਈ, ਇੱਕ ਹਰ ਰਾਤੇ ਰਹਿ ਸਮਾਈ, ਇੱਕ ਧਰਨ ਗਗਨ ਮਹਿ ਠੌਰ ਨਾ ਪਾਵਹਿ, ਸੇ ਕਰਮ ਹੀਣ ਹਰ ਨਾਮ ਨਾ ਧਿਆਵਹਿ, ਗੁਰਪੂਰੇ ਤੇ ਗਤ ਮਿਤ ਪਾਈ, ਇਹ ਸੰਸਾਰ ਬਿਖ ਵਤ ਅਤ ਭਉਜਲ, ਗੁਰ ਸ਼ਬਦੀ ਹਰ ਪਾਰ ਲੰਘਾਈ, ਰਹਾਉ ਜਿਨ ਕਉ ਆਪ ਲਏ ਪ੍ਰਭ ਮੇਲ, ਤਿਨ ਕਉ ਕਾਲ ਨਾ ਸਕੈ ਪੀਲ, ਗੁਰਮੁਖ ਨਿਰਮਲ ਰਹਿ ਪਿਆਰੇ, ਜਿਉ ਜਲ ਅੰਭ ਉਪਰ ਕਮਲ ਨਿਰਾਰੇ, ਬੁਰਾ ਭਲਾ ਕਹੁ ਕਿਸਨੂੰ ਕਹੀਐ, ਦੀਸਹਿ ਬ੍ਰਹਮ ਗੁਰਮੁਖ ਸਚ ਲਹੀਐ, ਅਕਥ ਕਥਹੁ ਗੁਰਮਤ ਵਿਚਾਰ, ਮਿਲ ਗੁਰ ਸੰਗਤ ਪਾਵੋ ਪਾਰ, ਸ਼ਾਸਤ ਬੇਦ ਸਿਮ੍ਰਿਤ ਬਹੁ ਭੇਦ, ਅੜਸਠ ਮਜਨ ਹਰ ਰਸ ਰੇਦ, ਗੁਰਮੁਖ ਨਿਰਮਲ ਮੈਲ ਨਾ ਲਾਗੈ, ਨਾਨਕ ਹਿਰਦੈ ਨਾਮ ਵੱਡੇ ਧੁਰ ਭਾਗੈ। ਆਸਾ ਮਹਲਾ ਪਹਿਲਾ, ਨਿਵ ਨਿਵ ਪਾਏ ਲਗਾਉ ਗੁਰ ਆਪਣੇ, ਆਤਮ ਰਾਮ ਨਿਹਾਰਿਆ, ਕਰਤ ਵਿਚਾਰ ਹਿਰਦੈ ਹਰ ਰਵਿਆ, ਹਿਰਦੈ ਦੇਖ ਵਿਚਾਰਿਆ, ਬੋਲਹੁ ਰਾਮ ਕਰੇ ਨਿਸਤਾਰਾ, ਗੁਰ ਪ੍ਰਸਾਦ ਰਤਨ ਹਰ ਲੰਭੈ, ਮਿਟੈ ਅਗਿਆਨ ਹੋਏ ਉਜਿਆਰਾ, ਰਹਾਉ ਰਵਨੀ ਰਵੈ ਬੰਧਨ ਨਹੀਂ ਟੁੱਟੈ, ਵਿੱਚ ਹਉਮੈ ਭਰਮ ਨਾ ਜਾਈ, ਸਤਿਗੁਰ ਮਿਲੈ ਤਾਂ ਹਉਮੈ ਟੁੱਟੈ, ਤਾਂ ਕੋ ਲਖੈ ਪਾਈ,
हर हर नाम भगत प्रै प्रीतम सुख सागर उर धारे भगत वछल जग जीवन दाता मत गुरमत हर निस्तारे मन स्यों जूझ मरै प्रभ पाए मनसा मनह समाए नानक कृपा करे जग जीवन सहज पाए लिबलाए। आसा महला पहला किस कौ कह सुना वह किस कौ किस समझा वह समझ रहे किसे पढ़ा वह पढ़ गुण बूझे सतगुर शब्द संतोख रहे। ऐसा गुरमत रमत सरीरा हर भज मेरे मन गहर गंभीरा रहाओ अनत तरंग भगत हर रंगा अंदिन सूचे हर गुण संगा मिथ्या जन्म साकत संसारा राम भगत जन रह निरारा सूची काया हर गुण गाया आत्म चीन रह लिबलाया आद अपार अपरंपर हीरा लाल रता मेरा मन धीरा कथनी कहें कहें से मुए सो प्रभ दूर नाही प्रभ तू है सब जग देखिया माया छाया नानक गुरमत नाम त्याया। आसा महला पहला तितुका कोई भीखक भीख्या खाए कोई राजा रहा समाए किस ही मान किसै अपमान टाहे उसारे तरे त्यान तुझते वड्डा नाही कोए किस वेखाली चंगा होए मैं ता नाम तेरा आधार तू दाता करणहार करतार रहाओ वाट ना पावूं वींगा जाऊं दरगह बैसन नाही थाऊं मन का अंधला माया का बंद खीन खराब होवे नित कंद खान जीवन की बहुती आस लेखै तेरा सास गिरास अहनिस अंधले दीपक दे पौजल डूबत चिंत करे कहें सुनह जो मानह नाव हाँ बलहारै ता कह जाओ नानक एक कह अरदास जियो पिंड सब तेरा पास जा तू देह जपी तेरा नाव दरगह बैसन होवै थाव जा तुद पावै ता दुरमत जाए ज्ञान रतन मन वसै आए नदर करे ता सतगुर मिले प्रणवत नानक भवजल तरै। आसा महला पहला पंच पदे दुध बिन तेन पंख बिन पंखी जल बिन उत्पज काम नाही क्या सुल्तान सलाम विहुणा अंधी कोठी तेरा नाम नहीं की विसार है दुख बहुता लागै दुख लागै तू विसर नाही रहाओ अखी अंध जीब रस नाही कन्नी पवन न वाजै चरणी चलै पजूता आगै विण सेवा फल लागे अखर बिरख बाग पोए चोखी सिंचत भाओ करे ही सबना फल लागै नाम एको बिन कर्मा कैसे लेही जेते जी तेते सब तेरे विण सेवा फल किसै नाही दुख सुख भाणा तेरा होवै विण नावै जियो रह नाही मत विच मरण जीवन होर कैसा जां जीवां तां जुगत नाही कह नानक जी वाले जियां जह भावै तह राख तुही। आसा महला पहला काया ब्रह्मा मन है धोती ज्ञान जनेऊ ध्यान कुसपाती हर नामा जस जाचो नाउ गुर प्रसादी ब्रह्म समाउ पांडे ऐसा ब्रह्म विचार नामे सुच नामो पढ़ो
ਨਾਮੇ ਚਜ ਆਚਾਰ ਰਹਾਉ। ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਤੋਤੀ ਟਿੱਕਾ ਨਾਮ ਸਮਾਲ। ਐਥੈ ਉਥੈ ਨਿਭਹੀ ਨਾਲ, ਵਿਣ ਨਾ ਵੈ ਹੋਰ ਕਰਮ ਨਾ ਭਾਲ। ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨਾ ਭਾਲ। ਚੀਨੈ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਭੋਜਨ ਭਾਉ ਭਰਮ ਭਾਉ ਭਾਗੈ, ਪਹਿਰੂਅਰਾ ਛਬ ਚੋਰ ਨਾ ਲਾਗੈ। ਤਿਲਕ ਲਿਲਾਟ ਜਾਣੈ ਪ੍ਰਭ ਏਕ, ਬੂਜੈ ਬ੍ਰਹਮ ਅੰਤਰ ਵਿਵੇਕ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੈ ਨਹੀਂ ਕੀਮਤ ਪਾਏ। ਅਸ਼ਟ ਦਸੀ ਚਹੁ ਭੇਦ ਨਾ ਪਾਇਆ, ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਆਸਾ ਮਹਲਾ ਪਹਿਲਾ, ਸੇਵਕ ਦਾਸ ਭਗਤ ਜਨ ਸੋਈ। ਠਾਕੁਰ ਕਾ ਦਾਸ ਗੁਰਮੁਖ ਹੋਈ, ਜਿਨ ਸਿਰ ਸਾਜੀ ਤਿੰਨ ਫੁਨ ਗੋਈ। ਤਿਸ ਬਿਨ ਦੂਜਾ ਅਵਰ ਨਾ ਕੋਈ, ਸਾਚ ਨਾਮ ਗੁਰ ਸ਼ਬਦ ਵਿਚਾਰ। ਗੁਰਮੁਖ ਸਾਚੇ ਸਾਚੈ ਦਰਬਾਰ ਰਹਾਉ, ਸਾਚਾ ਅਰਜ ਸੱਚੀ ਅਰਦਾਸ। ਮਹਿਲੀ ਖਸਮ ਸੁਣੇ ਸਾਬਾਸ, ਸੱਚੈ ਤਖਤ ਬੁਲਾਵੈ ਸੋਏ। ਦੇ ਵਡਿਆਈ ਕਰੇ ਸੋ ਹੋਏ, ਤੇਰਾ ਤਾਣ ਤੂੰ ਹੈ ਦੀਬਾਣ। ਗੁਰ ਕਾ ਸ਼ਬਦ ਸੱਚ ਨਿਸ਼ਾਨ, ਮੰਨੇ ਹੁਕਮ ਸੁਪਰਗਟ ਜਾਏ। ਸੱਚ ਨਿਸ਼ਾਣੈ ਠਾਕ ਨਾ ਪਾਏ, ਪੰਡਿਤ ਪੜ੍ਹੈ ਵਖਾਣੈ ਵੇਦ। ਅੰਤਰ ਵਸਤ ਨਾ ਜਾਣੈ ਭੇਦ, ਗੁਰ ਬਿਨ ਸੋਜੀ ਬੂਝ ਨਾ ਹੋਏ। ਸਾਚਾ ਰਵ ਰਿਹਾ ਪ੍ਰਭ ਸੋਏ, ਕਿਆ ਹੋ ਆਖਾਂ ਆਖ ਵਖਾਣੀ। ਤੂੰ ਆਪੇ ਜਾਣੈ ਸਰਬ ਵਿਡਾਣੀ, ਨਾਨਕ ਏਕੋ ਦਰ ਦੀਬਾਣ। ਗੁਰਮੁਖ ਸਾਚ ਤਾਹਾਂ ਗੁਦਰਾਣ। ਆਸਾ ਮਹਲਾ ਪਹਿਲਾ, ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁੱਤਰ ਕਿਉਂ ਤਰੀਐ, ਬਿਨ ਹਰ ਗੁਰ ਪਾਰ ਨਾ ਪਾਈ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਈ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ ਰਹਾਉ। ਸਾਸ ਬੁਰੀ ਘਰ ਵਾਸ ਨਾ ਦੇਵੈ, ਪਿਰ ਸਿਉਂ ਮਿਲਣ ਨਾ ਦੇ ਬੁਰੀ। ਸਖੀ ਸਾਜਨੀ ਕੇ ਹਉ ਚਰਨ ਸਰੇ ਵਉ, ਹਰ ਗੁਰ ਕਿਰਪਾ ਤੇ ਨਦਰ ਧਰੀ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨਾ ਅਵਰ ਕੋਈ। ਜਿਉਂ ਤੂੰ ਰੱਖ ਹੈ ਤਿਵ ਹੀ ਰਹਿਣਾ, ਦੁੱਖ ਸੁਖ ਦੇ ਵਹਿ ਕਰ ਹੈ ਸੋਈ। ਆਸਾ ਮਨਸਾ ਦਉ ਬਿਨਾ ਸਤ, ਤ੍ਰਿਹਗੁਣ ਆਸ ਨਿਰਾਸ ਭਈ। ਤੁਰਿਆਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਕ ਭੇਵਾ। ਨਾਨਕ ਰਾਮ ਨਾਮ ਮਨ ਰਤਾ, ਗੁਰਮਤਿ ਪਾਏ ਸਹਿਜ ਸੇਵਾ। ਆਸਾ ਮਹਲਾ ਪਹਿਲਾ, ਪੰਚ ਪਦੇ। ਮੋਹ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜਹੋ ਸਗਲ ਵੇਕਾਰ। ਮੋਹ ਅਰ ਭਰਮ ਤਜਹੋ ਤੁਮ ਬੀਰ, ਸਾਚ ਨਾਮ ਹਿਰਦੇ ਰਵੈ ਸਰੀਰ ਰਹਾਉ। ਸੱਚ ਨਾਮ ਜਾ ਨਵ ਨਿਦ ਪਾਈ, ਰੋਵੈ ਪੂਤ ਨਾ ਕਲਪੈ ਮਾਈ। ਏਤ ਮੋਹ ਡੁੱਬਾ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਏਤ ਮੋਹ ਫਿਰ ਜੂਨੀ ਪਾਹੇ, ਮੋਹੇ ਲਾਗਾ ਜੰਮਪੁਰ ਜਾਹੇ। ਗੁਰ ਦੀਖਿਆ ਲੇ ਜਪ ਤਪ ਕਮਾਹੇ, ਨਾ ਮੋਹ ਟੂਟੈ ਨਾ ਥਾਂ ਪਾਹੇ। ਨਦਰ ਕਰੇ ਤਾਂ ਇਹ ਮੋਹ ਜਾਏ, ਨਾਨਕ ਹਰ ਸਿਉ ਰਹਿ ਸਮਾਏ। ਆਸਾ ਮਹਲਾ ਪਹਿਲਾ, ਆਪ ਕਰੇ ਸੱਚ ਅਲਖ ਅਪਾਰ, ਹਉ ਪਾਪੀ ਤੂੰ ਬਖਸ਼ਣ ਹਾਰ। ਤੇਰਾ ਭਾਣਾ ਸਭ ਕਿਛ ਹੋਵੈ,
मन हट कीचै अंत विगोवै रह आओ। मन मुख की मत कूड़ व्यापी बिन हर सिमरन पाप संतापी। दुर्मत त्याग लाहा किछ लेवहुँ जो उपजै सो अलख अपेवों। ऐसा हमरा सखा सहाई गुर हर मिलिया भगत दृढ़ाई। सगली सौंदी टोटा आवै नानक राम नाम मन भावै। आसा महला पहला चौपदे विद्या विचारी तां परोपकारी। जां पंच रासी तां तीर्थ वासी। घुंगरू बाजै जे मन लागै ताओ जम कहां करे मोस्यों आगै राओ। आस निरासी ताओ सन्यासी जां जत जोगी तां काया भोगी। दया दिगंबर देह बीचारी आप मरै अबरा नह मारी। एक तू होर वेस बहु तेरे नानक जाणै चूज ना तेरे। आसा महला पहला एक ना भरिया गुण कर धुआं। मेरा शह जागै हौ निस भर सोवां। यूं क्यों कंत प्यारी होवां शह जागै हौ निस भर सोवां रहाओ। आस प्यासी सिजै आमा आगै शह भावां के ना भावां। क्या जाना क्या होएगा रीमाई हर दर्शन बिन रहन ना जाई रहाओ। प्रेम ना चाख्या मेरी तिस ना बुझानी। गया सुजोबन तन पछुतानी। ऐसा सुजागों आस प्यासी पहले उदासी रहूं निरासी रहाओ। हौ मैं खोए करे शिंगार तौ कामण सीजै रवै पतार। तौ नानक कंतै मन भावै छोड़ छड़ाई अपने खसम समावै रहाओ। आसा महला पहला पेव कड़ै धन खरी इयाणी। तिस शह की मैं सार न जानी। सह मेरा एक दूजा नहीं कोई नदर करे मेलावा हुई रहाओ। साहुरड़ै धन साच पछाणिया सहज सुभाए अपना पिर जाणिया। गुर प्रसादी ऐसी मत आवै तां कामण कंतै मन भावै। कहत नानक पै भाव का करे सिंगार सद ही सेजै रवै पतार। आसा महला पहला ना किसका पूत ना किसकी माई। झूठै मोह भरम भुलाई मेरे साहिब हौ कीता तेरा। जां तू देह जपी नाव तेरा रहाओ। बहुते अवगुण कुकै कोई जां तिस भावै बख्शे सोई। गुर प्रसादी दुरमत खोई जह देखां तह एको सोई। कहत नानक ऐसी मत आवै तां को सच्चे सच समावै। आसा महला पहला दुपदे तित सरवरड़ै पहले निवासा। पाणी पावक तिन्हें किया पंकज मोह पग नहीं चालै। हम देखा तह डूबी अले मन एक ना चेतस मूढ़ मना। हर बिसरत तेरे गुण गलिया रहाओ। ना हौ जती सती नहीं पड़िया मूरख मुगदा जन्म भया। प्रणवत नानक तिन की शरणा जिन तू नाहीं बिसरिया। आसा महला पहला छे घर छे गुर छे उपदेश। गुर गुर एको वेस अनेक। जय घर करते कीरत होए सो घर राख बडाई तोए रहाओ। विश्वे चसियां घड़ियां पहरां थिति वारी महो भया। सूरज एको रुत अनेक नानक करते के केते वेस। एक ओंकार सतगुर प्रसाद। आसा घर तीजा महला पहला। लख लश्कर लख वाजे नेजे
लख उठ करहें सलाम, लखां ऊपर फुरमाइश तेरी, लख उठ रख है मान, जां पत लिखै ना पवै ता सब निराफल काम, हर के नाम बिना जग तंदा, जे बहुता समझाइया भोला पी सो अंधो अंधा रहाओ, लख कठियाँ लख संजियाँ खाजहें, लख आवह लख जाहें, जां पत लिखै ना पवै ता जी किथै फिर पाहें, लख शास्त समझावणी लख पंडित पढ़ें पुराण, जां पत लिखै ना पवै ता सबे कुपरवान, सच नाम पत उपजै कर्म नाम करतार, अहनस हिरदय जे वसै नानक नदरी पार, आसा महला पहला दीवा मेरा एक नाम, दुख विच पाया तेल उन चानन ओह सोखिया, चूका जम स्यों मेल लोका मत को फक्कड़ पाए, लख मड़िया कर एक ठे एक रती ले पाहे रहाओ, पिंड पतल मेरी के सौ किरिया सच नाम करतार, एथै उथै आगै पाछै एह मेरा आधार, गंग बनारस सिफत तुम्हारी नावै आत्म राऊ, सच्चा नावण तां थिया जहां अहनिस लागै पाऊ, एक लोकी होर छम छरी ब्राह्मण वट पिंड खाए, नानक पिंड बख्शीश का कबहू नखू टसना है, आसा घर चौथा महला पहला एक ओंकार सतगुर प्रसाद, देवत्यां दर्शन कै ताई दुख भूख तीरथ किए, जोगी जति जुगत मह रहते कर कर भगवे भेख पए, तौ कारण साहिबा रंग रते तेरे नाम अनेका रूप अनंता, कहन ना जाही तेरे गुण के ते रहाओ, दर कर महला हस्ती घोड़े छोड़ विलायत देश गए, पीर पैगंबर सालक साधक छोड़ी दुनिया थाए पए, साध सहज सुख रस कस तजियले कापड़ छोड़े चमड़ लिए, दुखिए दर्दवंत दर तेरा नाम रते दरवेश पए, खलड़ी खपरी लकड़ी चमड़ी सिखा सूत धोती कीनी, तू साहिब हौ सांगी तेरा प्रणवै नानक जात कैसी, आसा घर पंजवा महला पहला एक ओंकार सतगुर प्रसाद, पीतर पंच गुप्त मन वासे थिर ना रहें जैसे पवह उदासे, मन मेरा दयाल सेती थिर ना रह, लोभी कपटी पापी पाखंडी माया अधक लह रहाओ, फूल माला गल पहरोगी हारों मिलेगा प्रीतम तब करूंगी शिंगारो, पंच सखी हम एक पतारो पेड़ लगी है जीड़ा चालन हारो, पंच सखी मिल रुदन करेहा शाह पजूता प्रणवत नानक लेखा देहा, एक ओंकार सतगुर प्रसाद आसा घर छेवा महला पहला, मन मोती जेह गहना होवै पौन होवै सूत धारी, खिमा शिंगार कामण तन पहरै रावै लाल प्यारी, लाल बहु गुण कामण मोहि तेरे गुण होहै ना अबरी रहाओ, हर हर हार कंठ ले पहरै दामोदर दंत ले, कर कर करता कंगन पहरै इनबिद चित तरी, मधसूदन कर मंदरी पहरै परमेसर पट ले, तीरज धड़ी बंधावै कामण
ਸ੍ਰੀ ਰੰਗ ਸੁਰਮਾ ਦੇ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸੇਜ ਕਰੇ ਗਿਆਨ ਰਾਉ ਜਬ ਸਿਜੈ ਆਵੈ, ਤਾਂ ਨਾਨਕ ਭੋਗ ਕਰੇ। ਆਸਾ ਮਹਲਾ ਪਹਿਲਾ, ਕੀਤਾ ਹੋਵੈ ਕਰੇ ਕਰਾਇਆ, ਤਿਸ ਕਿਆ ਕਹੀਐ ਭਾਈ, ਜੋ ਕਿਛ ਕਰਨਾ ਸੋ ਕਰ ਰਿਹਾ, ਕੀਤੇ ਕਿਆ ਚਤੁਰਾਈ। ਤੇਰਾ ਹੁਕਮ ਭਲਾ ਤੁਧ ਭਾਵੈ, ਨਾਨਕ ਤਾਕੋ ਮਿਲੈ ਵਡਾਈ, ਸਾਚੇ ਨਾਮ ਸਮਾਵੈ ਰਹਾਉ। ਕਿਰਤ ਪਇਆ ਪਰਮਾਣਾ ਲਿਖਿਆ, ਬਾਹੁੜ ਹੁਕਮ ਨਾ ਹੋਈ, ਜੈਸਾ ਲਿਖਿਆ ਤੈਸਾ ਪੜਿਆ, ਮੇਟ ਨਾ ਸਕੈ ਕੋਈ। ਜੇ ਕੋ ਦਰਗਹਿ ਬਹੁਤਾ ਬੋਲੈ, ਨਾਉ ਪਵੈ ਬਾਜ਼ਾਰੀ, ਸਤਰੰਜ ਬਾਜੀ ਪੱਕੈ ਨਾਹੀਂ, ਕੱਚੀ ਆਵੈ ਸਾਰੀ। ਨਾ ਕੋ ਪੜਿਆ ਪੰਡਿਤ ਬਿਨਾ, ਨਾ ਕੋ ਮੂਰਖ ਮੰਦਾ, ਬੰਦੀ ਅੰਦਰ ਸਿਫਤ ਕਰਾਏ, ਤਾ ਕਉ ਕਹੀਐ ਬੰਦਾ। ਆਸਾ ਮਹਲਾ ਪਹਿਲਾ, ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ, ਖਿੰਤਾ ਖਿਮਾ ਹੰਡਾਵੋ, ਜੋ ਕਿਛ ਕਰੈ ਭਲਾ ਕਰ ਮਾਨੋ, ਸਹਿਜ ਜੋਗ ਨਿਤ ਪਾਵੋ। ਬਾਬਾ ਜੁਗਤਾ ਜਿਉ ਜੁਗੋ ਜੁਗ ਜੋਗੀ, ਪਰਮ ਤੰਤ ਮਹਿ ਜੋਗੰ, ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ ਰਹਾਉ। ਸ਼ਿਵ ਨਗਰੀ ਮਹਿ ਆਸਣ ਬੈਸੋ, ਕਲਪ ਤਿਆਗੀ ਬਾਦੰ, ਸਿੰਘੀ ਸ਼ਬਦ ਸਦਾ ਧੁਨ ਸੋਹੈ, ਅਹਿਨਿਸ ਪੂਰੈ ਨਾਦੰ। ਪੁੱਤ ਵਿਚਾਰ ਗਿਆਨ ਮਤ ਡੰਡਾ, ਵਰਤਮਾਨ ਵਿਭੂਤੰ, ਹਰ ਕੀਰਤ ਰਹਿ ਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹੋ ਨਾਨਕ ਸੁਣ ਭਰ ਥਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਆਸਾ ਮਹਲਾ ਪਹਿਲਾ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਣੀ ਕਸ ਪਾਈਐ, ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤ ਵਾਰੋ, ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ, ਅਹਿਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ ਰਹਾਉ। ਪੂਰਾ ਸਾਚ ਪਿਆਲਾ ਸਹਿਜੇ, ਤਿਸੈ ਪਿਆਏ ਜਾਕੋ ਨਦਰ ਕਰੇ, ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਮਾਣ ਭਇਆ, ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੈ ਕਰੈ ਕਿਆ। ਸਿਫਤੀ ਰੱਤਾ ਸਦ ਬੈਰਾਗੀ, ਜੁਐ ਜਨਮ ਨਾ ਹਾਰੈ, ਕਹੁ ਨਾਨਕ ਸੁਣ ਭਰ ਥਰ ਜੋਗੀ, ਖੀਮਾ ਅੰਮ੍ਰਿਤ ਧਾਰੈ। ਆਸਾ ਮਹਲਾ ਪਹਿਲਾ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ। ਏਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ, ਕਰਤਾ ਤੂੰ ਸਭਨਾ ਕਾ ਸੋਈ, ਜੇ ਸਖਤਾ ਸਖਤੇ ਕਉ ਮਾਰੇ, ਤਾਂ ਮਨ ਰੋਸ ਨਾ ਹੋਈ ਰਹਾਉ। ਸਖਤਾ ਸਿਹ ਮਾਰੇ ਪੈ ਵੱਗੈ, ਖਸਮੈ ਸਾ ਪੁਰਸਾਈ, ਰਤਨ ਵਿਗਾੜ ਵਿਗੋਏ ਕੁੱਤੀ, ਮੋਇਆ ਸਾਰ ਨਾ ਕਾਈ। ਆਪੇ ਜੋੜ ਵਿਛੋੜੇ ਆਪੇ, ਵੇਖ ਤੇਰੀ ਵਡਿਆਈ, ਜੇ ਕੋ ਨਾਉ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੈ ਨਦਰੀ ਕੀੜਾ ਆਵੈ, ਜੇਤੇ ਚੁੱਗੈ ਦਾਣੇ, ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਰਾਗ ਆਸਾ ਘਰ ਦੂਜਾ, ਮਹੱਲਾ ਤੀਜਾ, ਇੱਕ ਓਅੰਕਾਰ
ਸਤਿਗੁਰ ਪ੍ਰਸਾਦ। ਹਰ ਦਰਸ਼ਨ ਪਾਵੈ ਵਡ ਭਾਗ, ਗੁਰ ਕੈ ਸ਼ਬਦ ਸੱਚੈ ਬੈਰਾਗ। ਖੱਟ ਦਰਸ਼ਨ ਵਰਤੈ ਵਰਤਾਰਾ, ਗੁਰ ਕਾ ਦਰਸ਼ਨ ਅਗਮ ਅਪਾਰਾ। ਗੁਰ ਕੈ ਦਰਸ਼ਨ ਮੁਕਤ ਗਤ ਹੋਏ, ਸਾਚਾ ਆਪ ਵਸੈ ਮਨ ਸੋਏ ਰਹਾਉ। ਗੁਰ ਦਰਸ਼ਨ ਉਦਰੈ ਸੰਸਾਰਾ, ਜੇ ਕੋ ਲਾਏ ਭਾਉ ਪਿਆਰਾ। ਭਾਉ ਪਿਆਰਾ ਲਾਏ ਵਿਰਲਾ ਕੋਏ, ਗੁਰ ਕੈ ਦਰਸ਼ਨ ਸਦਾ ਸੁਖ ਹੋਏ। ਗੁਰ ਕੈ ਦਰਸ਼ਨ ਮੋਖ ਦੁਆਰ, ਸਤਿਗੁਰ ਸੇਵੈ ਪਰਿਵਾਰ ਸਾਧਾਰ। ਨਿਗਰੇ ਕਉ ਗਤ ਕਾਈ ਨਾਹੀਂ, ਅਵਗੁਣ ਮੁੱਠੇ ਚੋਟਾਂ ਖਾਹੀ। ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ, ਗੁਰਮੁਖ ਤਾਕਉ ਲਾਗੈ ਪੀਰ। ਜਮਕਾਲ ਤਿਸ ਨੇੜ ਨਾ ਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਆਸਾ ਮਹਲਾ ਤੀਜਾ, ਸ਼ਬਦ ਮੁਆ ਵਿੱਚੋਂ ਆਪ ਗਵਾਏ। ਸਤਿਗੁਰ ਸੇਵ ਤਿਲ ਨਾ ਤਮਾਏ, ਨਿਰਭਉ ਦਾਤਾ ਸਦਾ ਮਨ ਹੋਏ। ਸੱਚੀ ਬਾਣੀ ਪਾਏ ਭਾਗ ਕੋਏ, ਗੁਣ ਸੰਗ੍ਰਹ ਵਿੱਚੋਂ ਅਵਗੁਣ ਜਾਹੇ। ਪੂਰੇ ਗੁਰ ਕੈ ਸ਼ਬਦ ਸਮਾਹੇ ਰਹਾਉ। ਗੁਣ ਕਾ ਗਾਹਕ ਹੋਵੈ ਸੋ ਗੁਣ ਜਾਣੈ, ਅੰਮ੍ਰਿਤ ਸ਼ਬਦ ਨਾਮ ਵਖਾਣੈ। ਸਾਚੀ ਬਾਣੀ ਸੂਚਾ ਹੋਏ, ਗੁਣ ਤੇ ਨਾਮ ਪ੍ਰਾਪਤ ਹੋਏ। ਗੁਣ ਅਮੂਲਕ ਪਾਏ ਨਾ ਜਾਹੇ, ਮਨ ਨਿਰਮਲ ਸਾਚੈ ਸ਼ਬਦ ਸਮਾਹੇ। ਸੇਵਡ ਭਾਗੀ ਜਿਨ ਨਾਮ ਧਿਆਇਆ, ਸਦਾ ਗੁਣਦਾਤਾ ਮਨ ਵਸਾਇਆ। ਜੋ ਗੁਣ ਸੰਗ੍ਰਹਿ ਤਿਨ ਬਲਹਾਰੈ ਜਾਊਂ, ਦਰ ਸਾਚੈ ਸਾਚੇ ਗੁਣ ਗਾਉਂ। ਆਪੇ ਦੇਵੈ ਸਹਿਜ ਸੁਭਾਏ, ਨਾਨਕ ਕੀਮਤ ਕਹਿਣ ਨਾ ਜਾਏ। ਆਸਾ ਮਹਲਾ ਤੀਜਾ, ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਿਲਾਈ। ਆਪੇ ਮੇਲੇ ਮੇਲ ਮਿਲਾਏ, ਆਪਣੀ ਕੀਮਤ ਆਪੇ ਪਾਏ। ਹਰ ਕੀ ਕੀਮਤ ਕਿਨ ਵਿਦ ਹੋਏ, ਹਰ ਅਪਰੰਪਰ ਅਗਮ ਅਗੋਚਰ। ਗੁਰ ਕੈ ਸ਼ਬਦ ਮਿਲੈ ਜਨ ਕੋਏ ਰਹਾਉ। ਗੁਰਮੁਖ ਕੀਮਤ ਜਾਣੈ ਕੋਏ, ਵਿਰਲੇ ਕਰਮ ਪ੍ਰਾਪਤ ਹੋਏ। ਉੱਚੀ ਬਾਣੀ ਉੱਚਾ ਹੋਏ, ਗੁਰਮੁਖ ਸ਼ਬਦ ਵਖਾਣੈ ਕੋਏ। ਵਿਣ ਨਾਵੈ ਦੁੱਖ ਦਰਦ ਸਰੀਰ, ਸਤਿਗੁਰ ਭੇਟੇ ਤਾਂ ਉਤਰੈ ਪੀਰ। ਬਿਨ ਗੁਰ ਭੇਟੇ ਦੁੱਖ ਕਮਾਏ, ਮਨਮੁਖ ਬਹੁਤੀ ਮਿਲੈ ਸਜਾਏ। ਹਰ ਕਾ ਨਾਮ ਮਿੱਠਾ ਅਤ ਰਸ ਹੋਏ, ਪੀਵਤ ਰਹਿ ਪਿਆਏ ਸੋਏ। ਗੁਰ ਕਿਰਪਾ ਤੇ ਹਰ ਰਸ ਪਾਏ, ਨਾਨਕ ਨਾਮ ਰਤੇ ਗਤ ਪਾਏ। ਆਸਾ ਮਹਲਾ ਤੀਜਾ, ਮੇਰਾ ਪ੍ਰਭ ਸਾਚਾ ਗਹਿਰ ਗੰਭੀਰ, ਸੇਵਤ ਹੀ ਸੁਖ ਸ਼ਾਂਤ ਸਰੀਰ। ਸ਼ਬਦ ਤਰੇ ਜਨ ਸਹਿਜ ਸੁਭਾਏ, ਤਿਨਕੈ ਹਮ ਸਦ ਲਾਗਹ ਪਾਏ। ਜੋ ਮਨ ਰਾਤੇ ਹਰ ਰੰਗ ਲਾਏ, ਤਿਨਕਾ ਜਨਮ ਮਰਨ ਦੁਖ ਲਾਥਾ। ਤੇ ਹਰ ਦਰਗਹ ਮਿਲੇ ਸੁਭਾਏ ਰਹਾਉ। ਸ਼ਬਦ ਚਾਖੈ ਸਾਚਾ ਸਾਧ ਪਾਏ, ਹਰ ਕਾ ਨਾਮ ਮਨ ਵਸਾਏ। ਹਰ ਪ੍ਰਭ ਸਦਾ ਰਿਹਾ ਭਰਪੂਰ, ਆਪੇ ਨੇੜੈ ਆਪੇ ਦੂਰ। ਆਖਣ ਆਖੈ ਬਕੈ ਸਭ ਕੋਏ, ਆਪੇ ਬਖਸ਼ ਮਿਲਾਏ ਸੋਏ। ਕਹਿਣੈ ਕਥਨ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਗੁਰਮੁਖ ਵਿੱਚੋਂ ਆਪ ਗਵਾਏ, ਹਰ ਰੰਗ ਰਾਤੇ ਮੂੰਹ ਚੁਕਾਏ। ਅਤ ਨਿਰਮਲ ਗੁਰ ਸ਼ਬਦ ਵਿਚਾਰ, ਨਾਨਕ ਨਾਮ ਸਵਾਰਨ ਹਾਰ। ਆਸਾ ਮਹਲਾ ਤੀਜਾ, ਦੂਜੈ ਭਾਏ ਲਗੇ ਦੁੱਖ ਪਾਇਆ, ਬਿਨ ਸ਼ਬਦੈ ਬਿਰਥਾ ਜਨਮ ਗਵਾਇਆ। ਸਤਿਗੁਰ ਸੇਵੈ ਸੋ ਜੀ ਹੋਏ,
दूजै भाए न लागै कोय। मूल लागे से जन परमान, अंदिन राम नाम जप हिरदय गुर शब्दी हर एको जान रहाओ। डाली लागै निफल जाए, अंधी कम्मी अंध सजाए, मन मुख अंधा ठौर ना पाए, बिष्टा का कीड़ा बिष्टा माहे पचाए। गुर की सेवा सदा सुख पाए, संत संगत मिल हर गुण गाए, नामे नाम करे विचार, आप तरह कुल उदाहरण हार। गुर की बाणी नाम बजाए, नानक महल शब्द घर पाए, गुरमत सत सर हर जल नाया, दुरमत मैल सब दुरत गवाया। आसा महला तीजा, मन मुख मरह मर मरण बिगाड़ह, दूजै पाए आत्म संगारह, मेरा मेरा कर कर बिगुता, आत्म नाची न भरमै विच सूता, मर मोया शब्दे मर जाए, उस्तत निंदा गुर सम जानाई, एह जुग मह लाहा हर जप लै जाए। रहाओ नाम विहून गर्ब गल जाए, बिरथा जन्म दूजै लोभाए, नाम बिहूणी दुख जलै सबाई, सतगुर पूरै बूझ बुझाए, मन चंचल बहु चोटां खाए, एथों छुड़किया ठौर ना पाए, गर्भ जून विष्टा का वास, तित घर मन मुख करे निवास, अपने सतगुर कौ सदा बल जाई, गुरमुख ज्योति ज्योत मिलाई, निर्मल बाणी निज घर वसा, नानक हों मैं मारे सदा उदासा। आसा महला तीजा, लालै अपनी जात गवाई, तन मन अर्पे सतगुर शरणाई, हिरदय नाम बड़ी वड्याई, सदा प्रीतम प्रभ होए सखाई, सो लाला जीवत मरै, सोग हरख दोए सम कर जाने, गुर प्रसादी शब्द उदरै। रहाओ करणी कार तुरों फुरमाई, बिन शब्दै को थाए ना पाई, करणी कीरत नाम वसाई, आपे देवै ढिल ना पाई, मन मुख भरम भूलै संसार, बिन रासी कूड़ा करे व्यापार, बिन रासी वखर पल्लै ना पाए, मन मुख भुला जन्म गवाए, सतगुर सेवे सो लाला होए, उत्तम जाति उत्तम सोए, गुर पौड़ी सब दू उच्चा होए, नानक नाम वडाई होए। आसा महला तीजा, मन मुख झूठो झूठ कमावै, खसमै का महल कदे ना पावै, दूजै लागी भरम भुलावै, ममता बदा आवै जावै, दोहागणी का मन देख सिंगार, पुत्र कलत धन माया चित लाए, झूठ मोह पाखंड विकार। रहाओ सदा सुहागण जो प्रभ भावै, गुर शब्दी शिंगार बनावै, सेज सुखाली अंदिन हर रावै, मिल प्रीतम सदा सुख पावै, सा सुहागण साची जिस साच प्यार, अपना पिर राखै सदा उरतार, नेड़ै वेखै सदा हदूर, मेरा प्रभ सर्ब रहा भरपूर, आगै जात रूप ना जाए, तेहा होवै जेहा कर्म कमाए, शब्दे ऊचों ऊचा होए, नानक साच समावै सोए। आसा महला तीजा, भगत रत्ता जन सहज सुभाए, गुर कै पैर साचै साच समाए, बिन गुर पूरे भगत ना होए, मन मुख रुन्ने अपनी पत खोए, मेरे मन हर जप सदा त्याए, सदा आनंद होवै दिन राती,
ਜੋ ਇੱਛਾ ਸੋਈ ਫਲ ਪਾਏ ਰਹਾਉ। ਗੁਰ ਪੂਰੇ ਤੇ ਪੂਰਾ ਪਾਏ, ਹਿਰਦੈ ਸ਼ਬਦ ਸਚ ਨਾਮ ਵਸਾਏ, ਅੰਤਰ ਨਿਰਮਲ ਅੰਮ੍ਰਿਤ ਸਰਨਾਏ, ਸਦਾ ਸੂਚੇ ਸਾਚ ਸਮਾਏ, ਹਰ ਪ੍ਰਭ ਵੇਖੈ ਸਦਾ ਹਜ਼ੂਰ, ਗੁਰ ਪ੍ਰਸਾਦ ਰਿਹਾ ਭਰਪੂਰ, ਜਹਾਂ ਜਾਉ ਤਹਾਂ ਵੇਖਾਂ ਸੋਏ, ਗੁਰ ਬਿਨ ਦਾਤਾ ਅਵਰ ਨਾ ਕੋਏ, ਗੁਰ ਸਾਗਰ ਪੂਰਾ ਭੰਡਾਰ, ਉੱਤਮ ਰਤਨ ਜਵਾਹਰ ਅਪਾਰ, ਗੁਰ ਪ੍ਰਸਾਦੀ ਦੇ ਬਣਹਾਰ, ਨਾਨਕ ਬਖਸ਼ੇ ਬਖਸ਼ਣਹਾਰ। ਆਸਾ ਮਹਲਾ ਤੀਜਾ, ਗੁਰ ਸਾਇਰ ਸਤਿਗੁਰ ਸੱਚ ਸੋਏ, ਪੂਰਾ ਭਾਗ ਗੁਰ ਸੇਵਾ ਹੋਏ, ਸੋ ਬੂਜੈ ਜਿਸ ਆਪ ਬੁਝਾਏ, ਗੁਰ ਪ੍ਰਸਾਦੀ ਸੇਵ ਕਰਾਏ, ਗਿਆਨ ਰਤਨ ਸਭ ਸੋਝੀ ਹੋਏ, ਗੁਰ ਪ੍ਰਸਾਦ ਅਗਿਆਨ ਬਿਨਾਸੈ, ਅੰਦਿਨ ਜਾਗੈ ਵੇਖੈ ਸੱਚ ਸੋਏ ਰਹਾਉ। ਮੋਹ ਗੁਮਾਨ ਗੁਰ ਸ਼ਬਦ ਜਲਾਏ, ਪੂਰੇ ਗੁਰ ਤੇ ਸੋਝੀ ਪਾਏ, ਅੰਤਰ ਮਹਲ ਗੁਰ ਸ਼ਬਦ ਪਛਾਣੈ, ਆਵਣ ਜਾਣ ਰਹੈ ਥਿਰ ਨਾਮ ਸਮਾਣੇ, ਜੰਮਣ ਮਰਣਾ ਹੈ ਸੰਸਾਰ, ਮਨ ਮੁਖ ਅਚੇਤ ਮਾਇਆ ਮੋਹ ਗੁਬਾਰ, ਪਰ ਨਿੰਦਾ ਬਹੁ ਕੂੜ ਕਮਾਵੈ, ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਸਮਾਵੈ, ਸਤ ਸੰਗਤ ਮਿਲ ਸਭ ਸੋਝੀ ਪਾਏ, ਗੁਰ ਕਾ ਸ਼ਬਦ ਹਰ ਭਗਤ ਦ੍ਰਿੜਾਏ, ਭਾਣਾ ਮੰਨੇ ਸਦਾ ਸੁਖ ਹੋਏ, ਨਾਨਕ ਸੱਚ ਸਮਾਵੈ ਸੋਏ। ਆਸਾ ਮਹਲਾ ਤੀਜਾ, ਪੰਚ ਪਦੇ, ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ, ਨਾ ਫਿਰ ਮਰੈ ਨਾ ਆਵੈ ਜਾਏ, ਪੂਰੇ ਗੁਰ ਤੇ ਸੱਚ ਸਮਾਏ, ਜਿਨ ਕਉ ਨਾਮ ਲਿਖਿਆ ਧੁਰ ਲੇਖ, ਤੇ ਅੰਦਿਨ ਨਾਮ ਸਦਾ ਧਿਆਵੈ, ਗੁਰ ਪੂਰੇ ਤੇ ਭਗਤ ਵਿਸੇਖ ਰਹਾਉ। ਜਿਨ ਕਉ ਹਰ ਪ੍ਰਭ ਲਏ ਮਿਲਾਏ, ਤਿਨ ਕੀ ਗਹਿਣ ਗਤ ਕਹੀ ਨਾ ਜਾਏ, ਪੂਰਾ ਸਤਿਗੁਰ ਦਿੱਤੀ ਵਡਿਆਈ, ਉੱਤਮ ਪਦਵੀ ਹਰ ਨਾਮ ਸਮਾਈ, ਜੋ ਕਿਛ ਕਰੇ ਸੋ ਆਪੇ ਆਪ, ਏਕ ਘੜੀ ਮਹਿ ਥਾਪ ਉਥਾਪ, ਕਹਿ ਕਹਿ ਕਹਿਣਾ ਆਖ ਸੁਣਾਏ, ਜੇ ਸੌ ਘਾਲੇ ਥਾਂ ਨਾ ਪਾਏ, ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ, ਸੱਚ ਬਾਣੀ ਗੁਰ ਸ਼ਬਦ ਸੁਣਾਏ, ਜਹਾਂ ਸ਼ਬਦ ਵਸੈ ਤਾਹਾਂ ਦੁੱਖ ਜਾਏ, ਗਿਆਨ ਰਤਨ ਸੱਚੈ ਸਹਿਜ ਸਮਾਏ, ਨਾ ਵੈ ਜੇਵਟ ਹੋਰ ਧਨ ਨਾਹੀ ਕੋਏ, ਜਿਸ ਨੂੰ ਬਖਸ਼ੇ ਸਾਚਾ ਸੋਏ, ਪੂਰੈ ਸ਼ਬਦ ਮਨ ਵਸਾਏ, ਨਾਨਕ ਨਾਮ ਰਤੇ ਸੁਖ ਪਾਏ। ਆਸਾ ਮਹਲਾ ਤੀਜਾ, ਨਿਰਤ ਕਰੇ ਬਹੁ ਵਾਜੇ ਵਾਜਾਏ, ਇਹ ਮਨ ਅੰਧਾ ਬੋਲਾ ਹੈ, ਕਿਸ ਆਖ ਸੁਣਾਏ, ਅੰਤਰ ਲੋਭ ਭਰਮ ਅਨਲ ਵਾਉ, ਦੀਵਾ ਬਲੈ ਨਾ ਸੋਝੀ ਪਾਏ, ਗੁਰਮੁਖ ਭਗਤ ਘਟ ਚਾਨਣ ਹੋਏ, ਆਪ ਪਛਾਣ ਮਿਲੈ ਪ੍ਰਭ ਸੋਏ ਰਹਾਉ। ਗੁਰਮੁਖ ਨਿਰਤ ਹਰ ਲਾਗੈ ਭਾਉ, ਪੂਰੇ ਤਾਲ ਵਿੱਚੋਂ ਆਪ ਗਵਾਏ, ਮੇਰਾ ਪ੍ਰਭ ਸਾਚਾ ਆਪੇ ਜਾਣ, ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ, ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਗੁਰ ਕਾ ਸ਼ਬਦ ਸਹਿਜ ਵਿਚਾਰ, ਗੁਰਮੁਖ ਭਗਤ ਜੁਗਤ ਸੱਚ ਸੋਏ, ਪਾਖੰਡ ਭਗਤ ਨਿਰਤ ਦੁਖ ਹੋਏ, ਇਹਾ ਭਗਤ ਜਨ ਜੀਵਤ ਮਰੈ, ਗੁਰ ਪ੍ਰਸਾਦੀ ਭਵ ਜਲ ਤਰੈ, ਗੁਰ ਕੈ ਬਚਨ ਭਗਤ ਥਾਂ ਪਾਏ, ਹਰ ਜੀਉ ਆਪ ਵਸੈ ਮਨ ਆਏ, ਹਰ ਕਿਰਪਾ ਕਰੇ ਸਤਿਗੁਰੂ ਮਿਲਾਏ, ਨਿਹਚਲ ਭਗਤ ਹਰ ਸਿਉ ਚਿੱਤ ਲਾਏ, ਭਗਤ ਰਤੇ ਤਿਨ ਸੱਚੀ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਆਸਾ ਘਰ ਅੱਠਵਾਂ, ਕਾਫੀ ਮਹਲਾ ਤੀਜਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਹਰ ਕੈ ਭਾਣੈ ਸਤਿਗੁਰ ਮਿਲੈ,
ਸੱਚ ਸੋਝੀ ਹੋਈ ਗੁਰ ਪ੍ਰਸਾਦੀ ਮਨ ਵਸੈ ਹਰ ਬੂਝੈ ਸੋਈ ਮੈਂ ਸ਼ਹੁ ਦਾਤਾ ਏਕ ਹੈ ਅਵਰ ਨਾਹੀ ਕੋਈ ਗੁਰ ਕਿਰਪਾ ਤੇ ਮਨ ਵਸੈ ਤਾਂ ਸਦਾ ਸੁਖ ਹੋਈ ਰਹਾਉ ਇਸ ਜੁਗ ਮਹਿ ਨਿਰਭਉ ਹਰ ਨਾਮ ਹੈ ਪਾਈਐ ਗੁਰ ਵਿਚਾਰ ਬਿਨ ਨਾਵੈ ਜਮ ਕੈ ਵਸ ਹੈ ਮਨਮੁਖ ਅੰਧ ਗਵਾਰ ਹਰ ਕੈ ਭਾਣੈ ਜਨ ਸੇਵਾ ਕਰੈ ਬੂਝੈ ਸੱਚ ਸੋਈ ਹਰ ਕੈ ਭਾਣੈ ਸਾ ਲਾਹੀਐ ਭਾਣੈ ਮਨੈ ਸੁਖ ਹੋਈ ਹਰ ਕੈ ਭਾਣੈ ਜਨਮ ਪਦਾਰਥ ਪਾਇਆ ਮਤ ਉੱਤਮ ਹੋਈ ਨਾਨਕ ਨਾਮ ਸਾ ਲਾਹੇ ਤੂੰ ਗੁਰਮੁਖ ਗਤ ਹੋਈ ਆਸਾ ਮਹਲਾ ਚੌਥਾ ਘਰ ਦੂਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਤੂੰ ਕਰਤਾ ਸਚਿਆਰ ਮੈਢਾ ਸਾਈ ਜੋ ਤੋ ਭਾਵੈ ਸੋਈ ਥੀਸੀ ਜੋ ਤੂੰ ਦੇਹ ਸੋਈ ਹਾਂ ਪਾਈ ਰਹਾਉ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੋ ਕਿਰਪਾ ਕਰਹਿ ਤਿੰਨਾ ਅੰਮ੍ਰਿਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੁਧੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹ ਤੁਧ ਬਿਨ ਦੂਜਾ ਕੋਈ ਨਾਹੇ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੁੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਵਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਦੂਜਾ ਅਵਰ ਨ ਕੋਏ ਤੂੰ ਕਰ ਕਰ ਵੇਖਹਿ ਜਾਣੈ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਘਰ ਦੂਜਾ ਮਹੱਲਾ ਚੌਥਾ ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ ਕਿਸ ਹੀ ਧੜਾ ਕੀਆ ਸਿੱਖਦਾਰ ਚੌਧਰੀ ਨਾਲ ਆਪਣੇ ਸੁਆਈ ਹਮਰਾ ਧੜਾ ਹਰ ਰਿਹਾ ਸਮਾਈ ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ ਮੈਂ ਹਰ ਬਿਨ ਪੱਖ ਧੜਾ ਅਵਰ ਨਾ ਕੋਈ ਹਉ ਹਰ ਗੁਣ ਗਾਵਾਂ ਅਸੰਖ ਅਨੇਕ ਰਹਾਉ ਜਿਨ ਸਿਉ ਧੜੇ ਕਰਹਿ ਸੇ ਜਾਹੇ ਝੂਠ ਧੜੇ ਕਰ ਪੱਛੋ ਤਾਹੇ ਥਿਰ ਨਾ ਰਹੈ ਮਨ ਖੋਟ ਕਮਾਹੇ ਹਮ ਹਰ ਸਿਉ ਧੜਾ ਕੀਆ ਜਿਸਕਾ ਕੋਈ ਸਮਰਥ ਨਾਹੇ ਇਹ ਸਭ ਧੜੇ ਮਾਇਆ ਮੂੰਹ ਪਸਾਰੀ ਮਾਇਆ ਕਉ ਲੂਜਹਿ ਗਾ ਬਾਰੀ ਜਨਮ ਮਰਹਿ ਜੂਐ ਬਾਜੀ ਹਾਰੀ ਹਮਰੈ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ ਕਲਯੁਗ ਮਹਿ ਧੜੇ ਪੰਚ ਚੋਰ ਝਗੜਾਏ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗਤ ਮਿਲਾਏ ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ ਪਰਾਇਆ ਛਿਦਰ ਅਟਕਲੈ ਆਪਣਾ ਅਹੰਕਾਰ ਵਧਾਵੈ ਜੈਸਾ ਬੀਜੈ ਤੈਸਾ ਖਾਵੈ ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਣ ਆਵੈ ਆਸਾ ਮਹਲਾ ਚੌਥਾ ਹਿਰਦੈ ਸੁਣ ਸੁਣ ਮਨ ਅੰਮ੍ਰਿਤ ਭਾਇਆ ਗੁਰਬਾਣੀ ਹਰ ਅਲਖ ਲਖਾਇਆ ਗੁਰਮੁਖ ਨਾਮ ਸੁਨਹੋ ਮੇਰੀ ਭੈਣਾ ਏਕੋ ਰਬ ਰਹਿਆ ਘਟ ਅੰਤਰ ਮੁਖ ਬੋਲਾ ਗੁਰ ਅੰਮ੍ਰਿਤ ਬੈਨਾ ਰਹਾਉ ਮੈਂ ਮਨ ਤਨ ਪ੍ਰੇਮ ਮਹਾ ਬੈਰਾਗ ਸਤਿਗੁਰ ਪੁਰਖ ਪਾਇਆ ਵਡ ਭਾਗ ਦੂਜੈ ਭਾਏ ਭਵਹਿ ਬਿਖ ਮਾਇਆ ਭਾਗਹੀਨ ਨਹੀਂ ਸਤਿਗੁਰ ਪਾਇਆ ਅੰਮ੍ਰਿਤ ਹਰ ਰਸ ਹਰ ਆਪ ਪੀ ਆਇਆ ਗੁਰਪੂਰੈ ਨਾਨਕ ਹਰ ਪਾਇਆ ਆਸਾ ਮਹਲਾ ਚੌਥਾ ਮੇਰਾ ਮਨ ਤਨ ਪ੍ਰੇਮ ਨਾਮ ਆਧਾਰ ਨਾਮ ਜਪੀ ਨਾਮੋ ਸੁਖਸਾਰ ਨਾਮ ਜਪੋ ਮੇਰੇ ਸਾਜਨ ਸੈਨਾ
ਨਾਮ ਬਿਨਾ ਮੈਂ ਅਵਰ ਨਾ ਕੋਈ ਵੱਡਾ ਭਾਗ ਗੁਰਮੁਖ ਹਰ ਲੈ ਨਾ ਰਹਾਉ ਨਾਮ ਬਿਨਾ ਨਹੀਂ ਜੀਵਿਆ ਜਾਏ ਵੱਡਾ ਭਾਗ ਗੁਰਮੁਖ ਹਰ ਪਾਏ ਨਾਮਹੀਨ ਕਾਲਖ ਮੁਖ ਮਾਇਆ ਨਾਮ ਬਿਨਾ ਧ੍ਰਿਗ ਧ੍ਰਿਗ ਜੀਵ ਆਇਆ ਵੱਡਾ ਵੱਡਾ ਹਰ ਭਾਗ ਕਰ ਪਾਇਆ ਨਾਨਕ ਗੁਰਮੁਖ ਨਾਮ ਦਿਵਾਇਆ ਆਸਾ ਮਹਲਾ ਚੌਥਾ ਗੁਣ ਗਾਵਾਂ ਗੁਣ ਬੋਲੀ ਬਾਣੀ ਗੁਰਮੁਖ ਹਰ ਗੁਣ ਆਖ ਵਖਾਣੀ ਜਪ ਜਪ ਨਾਮ ਮਨ ਭਇਆ ਆਨੰਦਾ ਸਤ ਸਤ ਸਤਿਗੁਰ ਨਾਮ ਦ੍ਰਿੜਾਇਆ ਰਸ ਗਾਏ ਗੁਣ ਪਰਮਾਨੰਦਾ ਰਹਾਉ ਹਰ ਗੁਣ ਗਾਵੈ ਹਰ ਜਨ ਲੋਗਾ ਵੱਡੈ ਭਾਗ ਪਾਏ ਹਰ ਨਿਰਜੋਗਾ ਗੁਣ ਵਿਹੂਣ ਮਾਇਆ ਮਲ ਧਾਰੀ ਵਿਣ ਗੁਣ ਜਨਮ ਮੂਏ ਅਹੰਕਾਰੀ ਸਰੀਰ ਸਰੋਵਰ ਗੁਣ ਪ੍ਰਗਟ ਕੀਏ ਨਾਨਕ ਗੁਰਮੁਖ ਮੱਥ ਤਤ ਕਢੇ ਆਸਾ ਮਹਲਾ ਚੌਥਾ ਨਾਮ ਸੁਣੀ ਨਾਮੋ ਮਨ ਭਾਵੈ ਵੱਡੈ ਭਾਗ ਗੁਰਮੁਖ ਹਰ ਪਾਵੈ ਨਾਮ ਜਪੋ ਗੁਰਮੁਖ ਪਰਗਾਸਾ ਨਾਮ ਬਿਨਾ ਮੈਂ ਧਰ ਨਹੀਂ ਕਾਈ ਨਾਮ ਰਵਿਆ ਸਭ ਸਾਸ ਗਿਰਾਸਾ ਰਹਾਉ ਨਾਮੈ ਸੁਰਤ ਸੁਨੀ ਮਨ ਭਾਈ ਜੋ ਨਾਮ ਸੁਣਾਵੈ ਸੋ ਮੇਰਾ ਮੀਤ ਸਿਖਾਈ ਨਾਮਹੀਣ ਗਏ ਮੂੜ ਨੰਗਾ ਪਚ ਪਚ ਮੂਏ ਬਿਖ ਦੇਖ ਪਤੰਗਾ ਆਪੇ ਥਾਪੇ ਥਾਪ ਉਥਾਪੇ ਨਾਨਕ ਨਾਮ ਦੇਵੈ ਹਰ ਆਪੇ ਆਸਾ ਮਹਲਾ ਚੌਥਾ ਗੁਰਮੁਖ ਹਰ ਹਰ ਵੇਲ ਵਧਾਈ ਫਲ ਲਾਗੇ ਹਰ ਰਸਕ ਰਸਾਈ ਹਰ ਹਰ ਨਾਮ ਜਪ ਅਨੰਤ ਤਰੰਗਾ ਜਪ ਜਪ ਨਾਮ ਗੁਰਮਤਿ ਸਾਲਾਹੀ ਮਾਰਿਆ ਕਾਲ ਜਮ ਕੰਕਰ ਭੁਯੰਗਾ ਰਹਾਉ ਹਰ ਹਰ ਗੁਰਮਹਿ ਭਗਤ ਰਖਾਈ ਗੁਰ ਤੁੱਠਾ ਸਿੱਖ ਦੇਵੈ ਮੇਰੇ ਭਾਈ ਹਉਮੈ ਕਰਮ ਕਿਛ ਬਿਧ ਨਹੀਂ ਜਾਣੈ ਜਿਉਂ ਕੁੰਚਰ ਨਾਇ ਖਾਕ ਸਿਰ ਛਾਣੈ ਜੇ ਵੱਡ ਭਾਗ ਹੋਵੈ ਵੱਡ ਉੱਚੇ ਨਾਨਕ ਨਾਮ ਜਪਹਿ ਸੱਚ ਸੁੱਚੇ ਆਸਾ ਮਹਲਾ ਚੌਥਾ ਹਰ ਹਰ ਨਾਮ ਕੀ ਮਨ ਭੂਖ ਲਗਾਏ ਨਾਮ ਸੁਣਿਐ ਮਨ ਤ੍ਰਿਪਤੈ ਮੇਰੇ ਭਾਈ ਨਾਮ ਜਪਹੁ ਮੇਰੇ ਗੁਰਸਿੱਖ ਮੀਤਾ ਨਾਮ ਜਪਹੁ ਨਾਮੇ ਸੁਖ ਪਾਵਹੁ ਨਾਮ ਰੱਖੂ ਗੁਰਮਤਿ ਮਨ ਚੀਤਾ ਰਹਾਉ ਨਾਮੋ ਨਾਮ ਸੁਣੀ ਮਨ ਸਰਸਾ ਨਾਮ ਲਾਹ ਲੈ ਗੁਰਮਤਿ ਬਿਗਸਾ ਨਾਮ ਬਿਨਾ ਕੁਸ਼ਟੀ ਮੋਹ ਅੰਧਾ ਸਭ ਨਿਹਫਲ ਕਰਮ ਕੀਏ ਦੁੱਖ ਧੰਦਾ ਹਰ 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 ਜਸ ਜਪੈ ਵੱਡ ਭਾਗੀ ਨਾਨਕ ਗੁਰਮਤਿ ਨਾਮ ਲਿਵ ਲਾਗੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਮਹਲਾ ਚੌਥਾ ਰਾਗ ਆਸਾ ਘਰ ਛੇਵੇਂ ਕੇ ਹੱਥ ਕਰ ਤੰਤ ਵਜਾਵੈ ਜੋਗੀ ਥੋਥਰ ਵਾਜੈ ਬੀਨ ਗੁਰਮਤਿ ਹਰ ਗੁਣ ਬੋਲਾ ਹੋ ਜੋਗੀ ਇਹ ਮਨੁਆ ਹਰ ਰੰਗ ਭੀਨ ਜੋਗੀ ਹਰ ਦੇਹੁ ਮਤੀ ਉਪਦੇਸ਼ ਜੁਗ ਜੁਗ ਹਰ ਹਰ ਏਕੋ ਵਰਤੈ ਤਿਸ ਆਗੈ ਹਮ ਆਦੇਸ ਰਹਾਉ ਗਾਵਹਿ ਰਾਗ ਭਾਂਤ ਬਹੁ ਬੋਲਹਿ ਇਹ ਮਨੁਆ ਖੇਲੈ ਖੇਲ ਜੋ ਵਹਿ ਕੂਪ ਸਿੰਚਨ ਕਉ ਬਸੁਦਾ ਉੱਠ ਬੈਲ ਗਏ ਚਰਬੇਲ ਕਾਇਆ ਨਗਰ ਮਹਿ ਕਰਮ ਹਰ ਬੋਵਹੁ ਹਰ ਜਾਮੈ ਹਰਿਆ ਖੇਤ ਮਨੁਆ ਅਸਥਰ ਬੋਲੈ ਮਨ ਜੋ ਵਹੁ ਹਰ ਸਿੰਚਹੁ ਗੁਰਮਤ ਜੇਤ ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ ਜੋ ਦੇਹ ਮਤੀ ਤਿਤ ਚੇਲ ਜਨ ਨਾਨਕ ਕੇ ਪ੍ਰਭ ਅੰਤਰ ਜਾਮੀ ਹਰ ਲਾਭ ਮਨੁਆ ਪੇਲ ਆਸਾ ਮਹਲਾ ਚੌਥਾ ਕਬ ਕੋ ਭਾਲੈ ਘੁੰਗਰੂ ਤਾਲਾ ਕਬ ਕੋ ਬਜਾਵੈ ਰਬਾਬ ਆਵਤ ਜਾਤ ਬਾਰ ਖਿਨ ਲਾਗੈ ਹਉ ਤਬ ਲਗ ਸਮਾਰੋ ਨਾਮ
ਮੇਰਾ ਮਨ ਐਸੀ ਭਗਤ ਬਣਿਆਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕਾਂ, ਜੈਸੇ ਜਲ ਬਿਨ ਮੀਨ ਮਰ ਜਾਈ। ਰਹਾਉ ਕਬ ਕਉ ਮੇਲੈ ਪੰਚ ਸਤ ਗਾਇਣ, ਕਬ ਕੋ ਰਾਗ ਧੁਨ ਉਠਾਵੈ, ਮੇਲਤ ਚੁਨਤ ਖਿਨ ਪਲ ਚਸਾ ਲਾਗੈ, ਤਬ ਲਗ ਮੇਰਾ ਮਨ ਰਾਮ ਗੁਣ ਗਾਵੈ। ਕਬ ਕੋ ਨਾਚੈ ਭਾਵ ਪਸਾਰੈ, ਕਬ ਕੋ ਹਾਥ ਪਸਾਰੈ, ਹਾਥ ਪਾਂਵ ਪਸਾਰਤ ਬਿਲਮ ਤਿਲ ਲਾਗੈ, ਤਬ ਲਗ ਮੇਰਾ ਮਨ ਰਾਮ ਸਮਾਰੈ। ਕਬ ਕਉ ਲੋਗਨ ਕਉ ਪਤਿਆਵੈ, ਲੋਕ ਪਤੀਣੈ ਨਾ ਪਤ ਹੋਏ, ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਤਾਂ ਜੈ ਜੈ ਕਰੇ ਸਭ ਕੋਏ। ਆਸਾ ਮਹਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ, ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਹਰ ਜਨ ਨਾਚਹੁ ਹਰ ਹਰ ਧਿਆਏ, ਐਸੇ ਸੰਤ ਮਿਲਹਿ ਮੇਰੇ ਭਾਈ, ਹਮ ਜਨ ਕੇ ਧੋਵਹ ਪਾਏ। ਰਹਾਉ ਹਰ ਹਰ ਨਾਮ ਜਪਹੁ ਮਨ ਮੇਰੇ, ਅੰਦਿਨ ਹਰ ਲਿਬਲਾਏ, ਜੋ ਇੱਛੋਂ ਸੋਈ ਫਲ ਪਾਵੂ, ਫਿਰ ਭੂਖ ਨਾ ਲਾਗੈ ਆਏ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ, ਸੇਈ ਸੰਤ ਭਲੇ ਤੁਧ ਪਾਵਹਿ, ਜਿਨ ਕੀ ਪਤ ਪਾਵਹਿ ਥਾਂ। ਨਾਨਕ ਆਖ ਨ ਰਾਜੈ ਹਰ ਗੁਣ, ਜਿਉਂ ਆਖੈ ਤਿਉਂ ਸੁਖ ਪਾਏ, ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਰਾਗ ਆਸਾ ਘਰ ਅੱਠਵਾਂ ਕੇ ਕਾਫੀ, ਮਹੱਲਾ ਚੌਥਾ। ਆਇਆ ਮਰਨ ਤੁਰਾਹੂ ਹਉ ਮੈਂ ਰੋਈਐ, ਗੁਰਮੁਖ ਨਾਮ ਧਿਆਏ ਅਸਥਿਰ ਹੋਈਐ, ਗੁਰਪੂਰੇ ਸਾਬਾਸ ਚਲਣ ਜਾਣਿਆ, ਲਾਹਾ ਨਾਮ ਸੁਸਾਰ ਸ਼ਬਦ ਸਮਾਣਿਆ। ਰਹਾਉ ਪੁਰਬ ਲਿਖੇ ਡੇਹ ਸੇ ਆਏ ਮਾਇਆ, ਚੱਲਣ ਅੱਜ ਕੇ ਕੱਲ ਧੁਰੋਂ ਫੁਰਮਾਇਆ, ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ, ਜੂਐ ਖੇਲਣ ਜਗ ਕੇ ਇਹ ਮਨ ਹਾਰਿਆ, ਜੀਵਨ ਮਰਨ ਸੁਖ ਹੋਏ ਜਿਨ੍ਹਾਂ ਗੁਰ ਪਾਇਆ, ਨਾਨਕ ਸੱਚੇ ਸੱਚ ਸੱਚ ਸਮਾਇਆ। ਆਸਾ ਮਹਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰਪ੍ਰਸਾਦੀ ਬੁੱਝ ਸੱਚ ਸਮਾਇਆ, ਜਿਨ ਧੁਰ ਲਿਖਿਆ ਲੇਖ ਤਿਨੇ ਨਾਮ ਕਮਾਇਆ, ਦਰ ਸੱਚੈ ਸੱਚਿਆਰ ਮਹਿਲ ਬੁਲਾਇਆ। ਰਹਾਉ ਅੰਤਰ ਨਾਮ ਨਿਧਾਨ ਗੁਰਮੁਖ ਪਾਈਐ, ਅੰਦਿਨ ਨਾਮ ਧਿਆਏ ਹਰ ਗੁਣ ਗਾਈਐ, ਅੰਤਰ ਵਸਤ ਅਨੇਕ ਮਨਮੁਖ ਨਹੀਂ ਪਾਈਐ, ਹਉ ਮੈਂ ਗਰਭੈ ਗਰਭ ਆਪ ਖੁਆਈਐ, ਨਾਨਕ ਆਪੇ ਆਪ ਆਪ ਖੁਆਈਐ, ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਰਾਗ ਆਸਾਵਰੀ ਘਰ ਸੋਲਵੇਂ ਕੇ, ਮਹੱਲਾ ਚੌਥਾ। ਸੁਧੰਗ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਹਉ ਅੰਦਿਨ ਹਰ ਨਾਮ ਕੀਰਤਨ ਕਰਉ, ਸਤਿਗੁਰ ਮੋਕਉ ਹਰ ਨਾਮ ਬਤਾਇਆ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕਉ। ਰਹਾਉ ਹਮਰੈ ਸ਼੍ਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨਾ ਸਕਉ, ਹਉ ਇੱਕ ਖਿਨ, ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ, ਤੈਸੇ ਹਰ ਜਨ ਕਿਉਂ ਰਹਿ ਹਰ ਸੇਵਾ ਬਿਨ, ਕਿਨਹੂੰ ਪ੍ਰੀਤ ਲਾਈ ਦੂਜਾ ਭਾਉ ਰਿਧ ਧਾਰ, ਕਿਨਹੂੰ ਪ੍ਰੀਤ ਲਾਈ ਮੋਹ ਅਪਮਾਨ, ਹਰ ਜਨ ਪ੍ਰੀਤ ਲਾਈ ਹਰ ਨਿਰਬਾਣ ਪਦ, ਨਾਨਕ ਸਿਮਰਤ ਹਰ ਹਰ ਭਗਵਾਨ। ਆਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕਉ, ਜੈਸੇ ਕਰ ਹਲ ਬੇਲ ਰੀਝਾਈ। ਰਹਾਉ ਹਮਰਾ ਮਨ ਬੈਰਾਗ ਬਿਰਕਤ ਭਇਓ, ਹਰ ਦਰਸ਼ਨ ਮੀਤ ਕੈ ਤਾਈ,
जैसे अल कमला बिन रह ना सकै तैसे मोहे हर बिन रहन ना जाई। राख शरण जगदी सर प्यारे मोहे सरदा पूर हर गुसाई। जन नानक कै मन आनंद होत है हर दर्शन निमख दिखाई। राग असा कर दूजा महला पंजवा एक ओंकार सतगुर प्रसाद। जिन लाई प्रीत सोई फिर खाया जिन सुख बैठाली तिस भाव बहुत दिखाया। भाई मीत कुटुंब देख बिबादे हम आई वसगत गुर प्रसादे। ऐसा देख विमोहित होए साधक सिद्ध सुरदेव मनुखा। बिन साधु सब त्रोहन त्रोहे रहाओ एक फिर है उदासी तिन काम व्यापै। एक संचह गिरही तिन होए न अपै। एक सती कहा वह तिन बहुत कल पावै। हम हर राखे लग सतगुर पावै। तप करते तपसी भूलाए पंडित मोहे लोभ सबाए। त्रै गुण मोहे मोहा आकाश हम सतगुर राखे दे कर हाथ। ज्ञानी की होए वर्ती दास कर जोड़े सेवा करे अरदास। जो तू कह सो कार कमावा जन नानक गुरमुख नेड़ न आवा। आसा महला पंजवा ससु ते पिरी किनी वाख। देर जिठाणी मुई दुख संताप घर के जठेरे की चुकी कान। पिर रखिया कीनी सुगड़ सुजान। सुनहो लोका मैं प्रेम रस पाया दुर्जन मारे वैरी संघारे। सतगुर मुको हर नाम दिवाया रहाओ। प्रथमे त्यागी हौ मैं प्रीत दुतिया त्यागी लोगा रीत। त्रैगुण त्याग दुर्जन मत समाने तुरिया गुण मिल साध पछाने। सहज गुफा मह आसन बाद्या जोत स्वरूप अनाहद बाज्या। महा आनंद गुर शब्द विचार प्रैस्यों राती तन सुहागण नार। जन नानक बोले ब्रह्म विचार जो सुने कमावै सो उतरै पार। जन्म न मरै न आवै न जाए हर सेती ओह रह समाए। आसा महला पंजवा निज भगती सीलवंती नार। रूप अनूप पूरी आचार जित गृह वसै सो गृह सोभा बंता। गुरमुख पाई किनै बिरलै जनता। सुकरणी कामण गुर मिल हम पाई जज काज परथाए सुहाई। रहाओ जिचर वसी पिता कै साथ तिचर कंत बहु फिरै उदास। कर सेवा सत पुरख मनाया गुर आणी कर मह ता सर्ब सुख पाया। बत्ती ही सुलखणी सच संतत पूत आज्ञाकारी सुगड़ स्वरूप। इच्छ पूरे मन कंत स्वामी सगल संतोखी देर जेठाणी। सब परवार माहे सरेष्ठ मत्ती देवी देवर जेष्ठ। धन सो गृह जित प्रगटी आए जन नानक सुखे सुख विहाए। आसा महला पंजवा मत्ता करों सो पकन ना देई। सील संजम कै निकट खलोई बेस करे बहु रूप दिखावै। गृह बसन ना देई वख वख भरमावै। घर की नायक घर वास ना देवै जतन करों उरजाए परिवै। रहाओ तुरकी भेजी आई अमर नौ खंड जीते सब थान थनंतर। तट तीरथ ना छोड़ै जोग सन्यास पढ़ थाके सिमृत वेद अभ्यास। जह बैसाऊं तह नाले बैसै
सगल भवन मह सबल प्रवेशै, होछी शरण पया रहन न पाई। कहो मीता हौं कै पाहे जाई, सुन उपदेश सतगुर पह आया। गुर हर हर नाम मोहे मंत्र जड़ाया, निज कर वस्या गुण गाए अनंता। प्रभ मिलियो नानक भय अचिंता, घर मेरा एक नायक हमारी। एह आमर हम गुर किए दरबारी, रहाओ दूजा आसा महला पंजवा। प्रथमे मता जे पत्री चलावूं, द्वितीय मता दोए मानुक पहुँचावूं। तृतीय मता किछ करूं उपाया, मैं सब किछ छोड़ प्रभ तू ही त्याया। महा आनंद अचिंत सहजाया, दुश्मन दूत मुए सुख पाया। रहाओ सतगुर मोको दिया उपदेश, जियो पिंड सब हर का देश। जो किछ करी सो तेरा तान, तू मेरी ओट तू है दीबान। तुदनो छोड़ जाइए प्रभ कै धर, आन न बिया तेरी समसर। तेरे सेवक को किसकी कान, साकत भूला फिरे बेबान। तेरी वड्याई कही ना जाए, जह कह राख लह गल लाए। नानक दास तेरी शरणाई, प्रभ राखी पैज वजी वाधाई। आसा महला पंजवा। परदेस झाग सौदे कौ आया, वस्त अनूप सुनी लाभाया। गुण रास बन पल्लै आनी, देख रतन एह मन लपटानी। सह व्यापारी दुआरे आए, वखर काढहुं सौदा कराए। रहाओ साहे पठाया शाह पास, अमूल रतन अमूला रास। विष्ट सुभाई पाया मीत, सौदा मिलिया निहचल चीत। पाओ नहीं तस्कर पौन न पानी, सहज विहाजी सहज ले जानी। सत कै खटिया दुख नहीं पाया, सही सलामत घर लै आया। मिलिया लाह भय आनंद, धन साह पूरे बख्शिंद। एह सौदा गुरमुख किन बिरलै पाया, सहली खेप नानक लै आया। आसा महला पंजवा। गुण अवगुण मेरो कछ ना बिचारो, नह देखियो रूप रंग सिंगारो। चज अचार किछ बिद नहीं जानी, बाहां पकर प्रिय सिजै आनी। सुनेबो सखी कंत हमारो, कियलो खसमाना। कर मस्तक धार राख्यो, कर अपना क्या जाने एह लोग अजाना। रहाओ सुहाग हमारो अब हुण सोहयो, कंत मिल्यो मेरो सब दुख जोहयो। आंगन मेरा शुभा चंद, निस बासुर प्रिय संग आनंद। वस्त्र हमारे रंग चलूल, सगल आभरण शोभा कंठ फूल। प्रिय पेखी दृष्ट पाए सगल निदान, दुष्ट दूत की चुकी कान। सद खुशियां सदा रंग माने, नौ निद नाम गृह मह तृप्ताने। कहु नानक जौ पिरह सिंगारी, थिर सुहागन संग पतारी। आसा महला पंजवा। दान देकर पूजा करना, लैत देत उन मुकर परना। जित दर तुम है ब्राह्मण जाना, तित दर तू ही है पछताना। ऐसे ब्राह्मण डूबे भाई, निरापराध चित वह बुरियाई। रहाओ अंतर लोभ फिरह हलकाए, निंदा करह सिर भार उठाए। माया मूठा चेतै नाही, भरमे भूला बहुती राही। बाहर पेक करह कनेरे,
ਅੰਤਰ ਬਿਖਿਆ ਉਤਰੀ ਘੇਰੇ ਅਵਰ ਉਪਦੇਸੈ ਆਪ ਨਾ ਬੁਝੈ ਐਸਾ ਬ੍ਰਾਹਮਣ ਕਹੀ ਨਾ ਸਿਝੈ ਮੂਰਖ ਬਾਹਮਣ ਪ੍ਰਭੂ ਸੰਭਾਲ ਦੇਖਤ ਸੁਨਤ ਤੇਰਾ ਹੈ ਨਾਲ ਕਹੁ ਨਾਨਕ ਜੇ ਹੋਵੀ ਭਾਗ ਮਾਨ ਛੋੜ ਗੁਰ ਚਰਣੀ ਲਾਗ ਆਸਾ ਮਹਲਾ ਪੰਜਵਾਂ ਦੁਖ ਰੋਗ ਭਏ ਗਤ ਤਨ ਤੇ ਮਨ ਨਿਰਮਲ ਹਰ ਹਰ ਗੁਣ ਗਾਏ ਭਏ ਆਨੰਦ ਮਿਲ ਸਾਧੂ ਸੰਗ ਅਬ ਮੇਰਾ ਮਨ ਕਤ ਹੀ ਨਾ ਜਾਏ ਤਪਤ ਬੁਝੀ ਗੁਰ ਸ਼ਬਦੀ ਮਾਏ ਬਿਨਸ ਗਇਓ ਤਾਪ ਸਭ ਸਹਿਸਾ ਗੁਰ ਸੀਤਲ ਮਿਲਿਓ ਸਹਿਜ ਸੁਭਾਏ ਰਹਾਉ ਧਾਵਤ ਰਹੇ ਏਕ ਇੱਕ ਬੁਝਿਆ ਆਏ ਬਸੇ ਅਬ ਨਿਹਚਲ ਥਾਏ ਜਗਤ ਉਧਾਰਣ ਸੰਤ ਤੁਮਾਰੇ ਦਰਸ਼ਨ ਭੇਖਤ ਰਹੇ ਅਗਾਏ ਜਨਮ ਦੋਖ ਪਰੇ ਮੇਰੇ ਪਾਛੈ ਅਬ ਪਕਰੇ ਨਿਹਚਲ ਸਾਧੂ ਪਾਏ ਸਹਿਜ ਧੁਨ ਗਾਵੈ ਮੰਗਲ ਮਨੁਆ ਅਬ ਤਾਕੋ ਫੁਨ ਕਾਲ ਨਾ ਖਾਏ ਕਰਨ ਕਾਰਨ ਸਮਰੱਥ ਹਮਾਰੇ ਸੁਖਦਾਈ ਮੇਰੇ ਹਰ ਹਰ ਰਾਏ ਨਾਮ ਤੇਰਾ ਜਪ ਜੀਵੈ ਨਾਨਕ ਓਤ ਪੋਤ ਮੇਰਾ ਸੰਗ ਸਹਾਇ ਆਸਾ ਮਹਲਾ ਪੰਜਵਾਂ ਅਰੜਾਵੈ ਬਿਲ ਲਾਵੈ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਬਿਸਰਿਆ ਆਪਣਾ ਕੀਤਾ ਪਾਵੈ ਨਿੰਦਕ ਰਹਾਉ ਜੇ ਕੋਈ ਉਸ ਕਾ ਸੰਗੀ ਹੋਵੈ ਨਾਲੇ ਲਏ ਸਿਧਾਵੈ ਅਣਹੋਂਦਾ ਅਜਗਰ ਭਾਰ ਉਠਾਏ ਨਿੰਦਕ ਅਗਨੀ ਮਾਹੇ ਜਲਾਵੈ ਪਰਮੇਸ਼ਰ ਕੈ ਦੁਆਰੈ ਜੇ ਹੋਏ ਬਤੀਤੈ ਸੋ ਨਾਨਕ ਆਖ ਸੁਣਾਵੈ ਭਗਤ ਜਨਾ ਕਉ ਸਦਾ ਆਨੰਦ ਹੈ ਹਰ ਕੀਰਤਨ ਗਾਏ ਬਿਗਸਾਵੈ ਆਸਾ ਮਹਲਾ ਪੰਜਵਾਂ ਜਾਉ ਮੈਂ ਕੀਓ ਸਗਲ ਸਿੰਗਾਰਾ ਤਾਉ ਭੀ ਮੇਰਾ ਮਨ ਨਾ ਪਤਿਆਰਾ ਅਨਕ ਸੁਗੰਧਤ ਤਨ ਮਹਿਲਾਵੋ ਉਹ ਸੁਖ ਤਿਲ ਸਮਾਨ ਨਹੀਂ ਪਾਵੋ ਮਨ ਮਹਿ ਚਿਤਵਉ ਐਸੀ ਆਸਾਈ ਪ੍ਰੈ ਦੇਖਤ ਜੀਵਉ ਮੇਰੀ ਮਾਈ ਮਾਈ ਕਹਾਂ ਕਰੂੰ ਇਹ ਮਨ ਨਾ ਧੀਰੈ ਪ੍ਰਿਯ ਪ੍ਰੀਤਮ ਬੈਰਾਗ ਹਿਰੈ ਰਹਾਉ ਵਸਤ੍ਰ ਵਿਭੂਖਨ ਸੁਖ ਬਹੁਤ ਵਿਸਿਖੈ ਓਏ ਭੀ ਜਾਨੋ ਕਿਤੈ ਨ ਲਿਖੈ ਪਤ ਸ਼ੋਭਾ ਅਰਮਾਨ ਮਹਤ ਆਗਿਆਕਾਰੀ ਸਗਲ ਜਗਤ ਗ੍ਰਹਿ ਐਸਾ ਹੈ ਸੁੰਦਰ ਲਾਲ ਪ੍ਰਭ ਭਾਵਾਂ ਤਾਂ ਸਦਾ ਨਿਹਾਲ ਵਿੰਜਨ ਭੋਜਨ ਅਨਕ ਪ੍ਰਕਾਰ ਰੰਗ ਤਮਾਸੇ ਬਹੁਤ ਵਿਸਥਾਰ ਰਾਜ ਮਿਲਖ ਅਰ ਬਹੁਤ ਫੁਰਮਾਇਸ ਮਨ ਨਹੀਂ ਧਰਾਪੈ ਤ੍ਰਿਸ਼ਨਾ ਨਹੀਂ ਜਾਇਸ ਬਿਨ ਮਿਲਵੇ ਇਹ ਦਿਨ ਨਾ ਬਿਹਾਵੈ ਮਿਲੈ ਪ੍ਰਭੂ ਤਾਂ ਸਭ ਸੁਖ ਪਾਵੈ ਖੋਜਤ ਖੋਜਤ ਸੁਨੀ ਇਹ ਸੋਏ ਸਾਧ ਸੰਗਤ ਬਿਨ ਧਰਿਓ ਨਾ ਕੋਏ ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ ਪੂਰੀ ਆਸਾ ਮਨ ਤ੍ਰਿਪਤਾਇਆ ਪ੍ਰਭ ਮਿਲਿਆ ਤਾਂ ਚੁੱਕੀ ਡੰਝਾ ਨਾਨਕ ਲੱਧਾ ਮਨ ਤਨ ਮੰਝਾ ਆਸਾ ਮਹਲਾ ਪੰਜਵਾਂ ਪੰਚ ਪਦੇ ਪ੍ਰਥਮੇ ਤੇਰੀ ਨੀਕੀ ਜ਼ਾਤ ਦੁਤੀਆ ਤੇਰੀ ਮਨੀਐ ਪਾਂਤ ਤ੍ਰਿਤੀਆ ਤੇਰਾ ਸੁੰਦਰ ਥਾਨ ਬਿਗੜ ਰੂਪ ਮਨ ਮਹਿ ਅਭਿਮਾਨ ਸੋਹਣੀ ਸਰੂਪ ਸੁਜਾਨ ਵਿਚੱਖਣ ਅਤ ਗਰਬੈ ਮੋਹ ਫਾਕੀ ਤੂੰ ਰਹਾਉ ਅਤ ਸੁਚੀ ਤੇਰੀ ਪਾਕ ਸਾਲ ਕਰ ਇਸ਼ਨਾਨ ਪੂਜਾ ਤਿਲਕ ਲਾਲ ਗੱਲੀ ਗਰਬਹਿ ਮੁਖ ਗੋਵਹਿ ਗਿਆਨ ਸਭ ਬਿਦ ਖੋਈ ਲੋਭ ਸੁਆਨ ਕਾਪਰ ਪਹਿਰਹਿ ਭੋਗਹਿ ਭੋਗ ਆਚਾਰ ਕਰਹਿ ਸ਼ੁਭਹ ਮਹਿ ਲੋਗ ਚੋਆ ਚੰਦਨ ਸੁਗੰਧ ਵਿਸਥਾਰ ਸੰਗੀ ਖੋਟਾ ਕ੍ਰੋਧ ਚੰਡਾਲ
अवर जोन तेरी पनहारी, इस धरती मह तेरी सिकदारी, सोयना रूपा तुझ पह दाम, सील बिगारियो तेरा काम। जाको दृष्ट मया हर राए, सा बंदी ते लई छडाए, साध संग मिल हर रस पाया, कहु नानक सफल ओह काया, सब रूप सब सुख बने सुहागन, अत सुंदर बिचखण तू रहाओ दूजा। आसा महला पंजवा, एक तुके जीवत दीसै तिस सर पर मरना, मुआ होवै तिस नेह चल रहना, जीवत मुए मुए से जीवे, हर हर नाम अवखद मुख पाया, गुर शब्दी रस अमृत पीवे रहाओ। काची मटकी बिनस बिनासा, जिस छूटै त्रिकुटी तिस निज घर वासा, ऊचा चढ़ै सुपावै पयाला, धरन पड़ै तिस लगै ना काला, भ्रमत फिरे तिन किछु ना पाया, से अस्थिर जिन गुर शब्द कमाया, जियो पिंड सब हर का माल, नानक गुर मिल भए निहाल। आसा महला पंजवा, पुत्री तेरी बिद कर थाटी, जान सत कर होइगु माटी, मूल समालहु अचेत गवारा, इतने कौ तुम क्या गर्बे रहाओ, तीन सेर का दिहाड़ी मेहमान, अवर वस्त तुझ पाहे अमान, बिष्टा अस्त रक्त परेटे चाम, इस ऊपर ले राख्यो गुमान, एक वस्त बुझह ता होवै पाक, बिन बुझे तू सदा ना पाक, कहो नानक गुर कौ कुर्बान, जिस ते पाइय हर पुरख सुजान। आसा महला पंजवा, एक तुके चौप दे, एक घड़ी दिनस मौको बहुत दिहारे, मन ना रहै कैसे मिलौ प्यारे, एक पल दिनस मौको कबहु ना बिहावै, दर्शन की मन आस कनेरी, कोई ऐसा संत मौको पिरह मिलावै रहाओ। चार पहर चौ जुगह समाने, रैन पई तब अंत न जाने, पंच दूत मिल पिरहों बिछोड़ी, भ्रम भ्रम रोवै हाथ पछोड़ी, जन नानक कौ हर दर्श दिखाया, आत्म चीन परम सुख पाया। आसा महला पंजवा, हर सेवा मह परम निदान, हर सेवा मुख अमृत नाम, हर मेरा साथी संग सखाई, दुख सुख सिमरी तह मौजूत जम बपुरा, मौको कहाँ डराई रहाओ। हर मेरी ओट मैं हर का तान, हर मेरा सखा मन माहे दीबान, हर मेरी पूंजी मेरा हर वेसाह, गुरमुख धन खट्टी हर मेरा साह, गुर कृपा ते एह मत आवै, जन नानक हर कै अंक समावै। आसा महला पंजवा, प्रभ होए कृपाल तां एह मन लाई, सतगुर सेव सबै फल पाई, मन क्यों बैराग करहेगा, सतगुर मेरा पूरा, मनसा का दाता सब सुख निदान, अमृत सर सद ही भर पूरा रहाओ। चरण कमल रिद अंतर तारे, प्रगटी जोत मिले राम प्यारे, पंच सखी मिल मंगल गाया, अनहद बाणी नाद बजाया, गुर नानक तुठा मिलया हर राए, सुख रैन बिहानी सहज सुभाए। आसा महला पंजवा, कर कृपा हर प्रगटी आया, मिल सतगुर धन पूरा पाया, ऐसा हर धन संचिय भाई, पाहे ना जल है जल नाहीं डुबै,
संग छोड़ कर कतहु न जाए रहाओ, तोट न आवे निखट न जाए, खाए खर्च मन रहा अगाए, सो सच शाह जिस कर हर तन संचाना, इस तन ते सब जग वरसाना, तिन हर तन पाया जिस पुरब लिखे का लहना, जन नानक अंतवार नाम गहना। आसा महला पंजवा, जैसे किरसान बोवै किरसानी, काची पाकी बाड़ परानी, जो जनमै सो जन हुमुआ, गोविंद भगत अस्थिर है थिया रहाओ, दिन ते सर पर पौसी रात, रहन गई फिर होए प्रभात, माया मोहे सोए रहे अभागे, गुर प्रसाद को विरला जागे, कहो नानक गुण गाए है नीत, मुख उजल होए निर्मल चीत।